ਸਿਮੀਪ੍ਰੀਤ ਕੌਰ ਦੀ ਕਾਵਿ ਪੁਸਤਕ ਹੈ ਹੋਂਦ। ਪਹਿਲੀ ਕਵਿਤਾ ਬਾਪੂ ਦਾ ਫਿਕਰ। ਬਾਪੂ ਦਾ ਚਿਹਰਾ ਉਦਾਸ ਜਿਹਾ ਦੇਖ ਮੈਂ ਮਾਂ ਕੋਲ ਜਾ ਕੇ ਪੁੱਛਿਆ, ਕਈ ਵਾਰ ਹੋਣਾ। ਬਾਪੂ ਦਾ ਚਿਹਰਾ ਉਦਾਸ ਜਿਹਾ ਦੇਖ ਮੈਂ ਮਾਂ ਕੋਲ ਜਾ ਕੇ ਪੁੱਛਿਆ, ਕਈ ਵਾਰ ਹੋਣਾ। ਮਾਂ ਵੀ ਅੱਖਾਂ ਝੁਕਾ ਆਖ ਦਿੰਦੀ, ਲੱਗਦਾ ਹੈ ਤੇਰੇ ਬਾਪੂ ਤੇ ਕੋਈ ਭਾਰ ਹੋਣਾ। ਨਿੱਕੇ ਨਿੱਕੇ ਕਦਮ ਪੁੱਟਣੇ ਸੀ ਸ਼ੁਰੂ ਕੀਤੇ ਚਾਈਂ ਚਾਈਂ। ਨਿੱਕੇ ਨਿੱਕੇ ਕਦਮ ਪੁੱਟਣੇ ਸੀ ਸ਼ੁਰੂ ਕੀਤੇ ਚਾਈਂ ਚਾਈਂ। ਬਾਪੂ ਦੀ ਗੋਦੀ ਜਾ ਬਹਿੰਦੀ, ਹੱਸਦਾ ਹੱਸਦਾ ਬਾਪੂ ਮੈਨੂੰ ਵੇਖ ਚੁੱਪ ਹੋ ਜਾਂਦਾ। ਮਾਂ ਆਖ ਦਿੰਦੀ, ਆਪਣੇ ਨਾਲ ਕੋਈ ਕਰਦਾ ਸੋਚ ਵਿਚਾਰ ਹੋਣਾ। ਲੱਗਦਾ ਹੈ ਤੇਰੇ ਬਾਪੂ ਤੇ ਕੋਈ ਭਾਰ ਹੋਣਾ। ਬਾਪੂ ਦਾ ਬੁਝਿਆ ਬੁਝਿਆ ਚਿਹਰਾ ਹੌਲੇ ਹੌਲੇ ਕਦਮ ਧਰਦਾ, ਤੁਰਦਾ ਫਿਰਦਾ ਵਿਹੜੇ ਵਿੱਚ ਮੇਰੇ ਸਾਹਮਣੇ ਆ ਨਜ਼ਰ ਝੁਕਾ ਲੈਂਦਾ। ਮਾਂ ਤੋਂ ਪੁੱਛਦੀ ਤਾਂ ਆਖ ਦਿੰਦੀ, ਤੂੰ ਨਾ ਫਿਕਰ ਕਰ, ਤੂੰ ਤਾਂ ਇੱਕ ਦਿਨ ਉਡਾਰ ਹੋਣਾ। ਲੱਗਦਾ ਹੈ ਤੇਰੇ ਬਾਪੂ ਤੇ ਕੋਈ ਭਾਰ ਹੋਣਾ। ਕਈ ਵਾਰ ਦੇਖਿਆ ਬਾਪੂ ਚੋਰੀ ਚੋਰੀ ਮੈਨੂੰ ਸਿਰ ਤੋਂ ਪੈਰਾਂ ਤੀਕ ਮਾਪਦਾ। ਕਈ ਵਾਰ ਵੇਖਿਆ ਬਾਪੂ ਚੋਰੀ ਚੋਰੀ ਮੈਨੂੰ ਸਿਰ ਤੋਂ ਪੈਰਾਂ ਤੀਕ ਮਾਪਦਾ। ਮਾਂ ਤੋਂ ਪੁੱਛਦੀ ਤਾਂ ਆਖ ਦਿੰਦੀ, ਕੀ ਵੇਖਣਾ ਚੰਦਰੀਏ, ਉਹ ਤਾਂ ਗਿਣਦਾ ਤੇਰੇ ਤੇ ਆਏ ਵਾਰ ਹੋਣਾ। ਲੱਗਦਾ ਤੇਰੇ ਬਾਪੂ ਤੇ ਕੋਈ ਭਾਰ ਹੋਣਾ। ਹੀਆ ਕਰ ਮੈਂ ਆਖਰ ਪੁੱਛ ਹੀ ਲਿਆ, ਬਾਪੂ ਕਿਉਂ ਤੂੰ ਐ ਡਾਢਾ ਉਦਾਸ, ਕਿਉਂ ਤੂੰ ਫਿਕਰ ਕਰਦਾ। ਕੋਲ ਆ ਮਾਂ ਬੋਲੀ, ਤੈਨੂੰ ਕੀ ਦੱਸੇ, ਉਹ ਵੀ ਲਾਚਾਰ ਹੋਣਾ। ਲੱਗਦਾ ਤੇਰੇ ਬਾਪੂ ਤੇ ਕੋਈ ਭਾਰ ਹੋਣਾ। ਆਖਿਆ ਮੈਂ, ਬਾਪੂ ਕਿਉਂ ਫਿਕਰ ਕਰਦਾ ਹੈ ਧੀ ਪੁੱਤ ਵਿਚਲਾ। ਹੰਝੂਆਂ ਨਾਲ ਕੋਏ ਭਰ ਆਏ ਬਾਪੂ ਦੇ। ਡਰਦਾ ਹਾਂ ਮੈਂ ਤੇਰੇ ਕਰਮਾਂ ਤੋਂ, ਤੇਰੇ ਲੇਖਾਂ ਤੋਂ। ਕਈਆਂ ਟੇਢੀਆਂ ਮੇਢੀਆਂ ਲੀਕਾਂ ਖਿੱਚਣ ਵਾਲਾ ਕਿਸ ਸੋਚ ਵਿੱਚ ਬੈਠਾ ਉਦੋਂ ਕਰਤਾਰ ਹੋਣਾ। ਤਾਈਓਂ ਲੱਗਦਾ ਮੇਰੇ ਤੇ ਕੋਈ ਭਾਰ ਹੋਣਾ। ਇਹ ਸੁਣ ਮੈਂ ਵੀ ਸੋਚੀ ਪੈ ਗਈ, ਸੱਚੀ ਅਜੇ ਜ਼ੁਲਮ ਮੁੱਕਿਆ ਨਹੀਂ। ਇਹ ਸੁਣ ਮੈਂ ਵੀ ਸੋਚੀ ਪੈ ਗਈ, ਸੱਚੀ ਅਜੇ ਜ਼ੁਲਮ ਮੁੱਕਿਆ ਨਹੀਂ। ਫਿਰ ਮੇਰਾ ਵੀ ਪਤਾ ਨਹੀਂ ਕਿਹੋ ਜਿਹਾ ਘਰ ਬਾਰ ਹੋਣਾ। ਫਿਰ ਮੈਨੂੰ ਲੱਗਿਆ ਬਾਪੂ ਤੇ ਸੱਚੀ ਕੋਈ ਭਾਰ ਹੋਣਾ। ਬਾਪੂ ਤੇ ਸੱਚੀ ਕੋਈ ਭਾਰ ਹੋਣਾ। ਧੰਨਵਾਦ। ਦੂਸਰੀ ਕਵਿਤਾ ਵੀਰਾ। ਮਾਂ ਤੋਂ ਵੱਧ ਕੌਣ ਜਾਣ ਸਕਦਾ ਹੈ ਮੇਰੇ ਬਾਪੂ ਦੀ ਬਹਾਦਰੀ ਨੂੰ। ਫਿਰ ਉਹ ਕਿੰਝ ਹੋ ਗਿਆ ਬੁਜ਼ਦਿਲ, ਸਾਡੇ ਲਈ ਪਾਈ ਪੀਂਘ ਨਾਲ ਬਾਪੂ ਨੇ ਕਿੰਝ ਲੈ ਲਿਆ ਹੁਲਾਰਾ। ਤੇ ਮੇਰੇ ਮਾਸੂਮ ਵੀਰੇ ਦੇ ਮੋਢੇ ਤੇ ਸੁੱਟ ਕੇ ਪੰਡ ਸੁਰਖਰੂ ਹੋ ਗਿਆ। ਮੇਰਾ ਨਿੱਕਾ ਜਿਹਾ ਵੀਰਾ ਜਿਹਨੂੰ ਲਾਲ ਕਿਤਾਬ ਦੇ ਦੁੱਧੇ ਵਰਕਿਆਂ ਤੇ ਪਏ ਨੀਲ ਰਾਤ ਨੂੰ ਡਰਾਉਂਦੇ ਨੇ। ਮੇਰਾ ਨਿੱਕਾ ਜਿਹਾ ਵੀਰਾ ਜਿਹਨੂੰ ਲਾਲ ਕਿਤਾਬ ਦੇ ਦੁੱਧੇ ਵਰਕਿਆਂ ਤੇ ਪਏ ਨੀਲ ਰਾਤ ਨੂੰ ਡਰਾਉਂਦੇ ਨੇ। ਵੀਰਾ ਸਵੇਰੇ ਉੱਠ ਵੇਖਦਾ ਉਹਦੀਆਂ ਚਾਰ ਦੀਵਾਰੀਆਂ ਤੇ ਗੇੜ ਆਇਆ ਹੁੰਦਾ। ਮੈਂ ਵੀਰੇ ਦੇ ਚਿਹਰੇ ਤੋਂ ਮਾਸੂਮੀਅਤ ਭਾਲਦੀ ਹਾਂ। ਅਜੇ ਮੇਰਾ ਨਿੱਕਾ ਜਿਹਾ ਵੀਰਾ ਕੱਲ ਪਰਸੋਂ ਤਾਂ ਖੇਡਦਾ ਹੁੰਦਾ ਸੀ ਭੰਡਾ ਭੰਡਾਰੀਆ, ਕਿੰਨਾ ਕੁ ਭਾਰ, ਇੱਕ ਮੁੱਠ ਚੁੱਕ ਲੈ ਦੂਜੀ ਤਿਆਰ। ਭੰਡਾ ਭੰਡਾਰੀਆ
ਕਿੰਨਾ ਕੁ ਭਾਰ, ਇੱਕ ਮੁੱਠ ਚੁੱਕ ਲੈ ਦੂਜੀ ਤਿਆਰ। ਧੰਨਵਾਦ। ਅਗਲੀ ਕਵਿਤਾ ਹੈ ਸੰਸਦੀਓ। ਉਹ ਸੰਸਦੀਓ, ਝੂਠ ਦੇ ਫਲੰਦੇ ਤੇ ਬਕਣ ਵਾਲਿਓ। ਉਹ ਸੰਸਦੀਓ, ਝੂਠ ਦੇ ਫਲੰਦੇ ਤੇ ਬਕਣ ਵਾਲਿਓ। ਤਖ਼ਤ ਤੇ ਹਕੂਮਤ ਕਰਦਿਆਂ ਅੰਨੇ ਹੋ ਗਏ ਹੋ। ਉਘੇੜਦੇ ਹੋ ਅੱਖਾਂ ਜਦੋਂ ਪਾਵਿਆਂ 'ਚ ਹਿਲਜੁਲ ਹੋਵੇ। ਸਮੇਂ ਦੀ ਫੋਰ ਅੰਦਰ ਭੁੱਲ ਜਾਣ ਵਾਲਿਓ। ਮੁੱਠੀਆਂ 'ਚ ਬੰਦ ਕਰ ਲੈਂਦੇ ਹੋ ਵਿਸ਼ਵਾਸ ਦੀ ਰੇਤ ਨੂੰ, ਤੇ ਮੁੜ ਤਿਣਕਾ ਤਿਣਕਾ ਕਰ ਬਿਖੇਰ ਦਿੰਦੇ ਹੋ ਲਾਰਿਆਂ ਦੀਆਂ ਪਗਡੰਡੀਆਂ ਤੇ। ਪੱਤਿਆਂ ਦੀ ਗਿਣਤੀ ਥੁੱਕਾਂ ਲਾ ਲਾ ਕਰਨ ਵਾਲਿਓ। ਵੇਖੋ ਜਾ ਕੇ ਜਿਹੜੀਆਂ ਰਾਹਾਂ ਤੇ ਤੁਸੀਂ 29 ਦੇ 20 ਬੋਣੇ ਸੀ, ਉੱਥੇ ਤਾਂ ਬੇਬਲਤਾ ਦਾ ਖੱਬਲ ਉਗਾਇਆ ਏ। ਬੇਸ਼ਰਮੀ ਦਾ ਕੱਜਣ ਪਹਿਨਣ ਵਾਲਿਓ। ਤੁਸੀਂ ਤਾਂ ਭੂਕ ਹੋਏ ਚਿਹਰਿਆਂ ਨੂੰ ਰੰਗਤ ਦੇਣੀ ਸੀ। ਅੰਦਰ ਧਸੀਆਂ ਗੱਲਾਂ ਤਾਂ ਮਿਹਨਤ ਦਾ ਮੁੱਲ ਭਾਲਦੀਆਂ ਨੇ। ਧੌਲੀਆਂ ਦਾੜੀਆਂ 'ਚੋਂ ਮਸ਼ਕਰੀ ਹਾਸਾ ਹੱਸਣ ਵਾਲਿਓ। ਗੁਰਬਤ ਦਾ ਹਨੇਰ ਢੋਣ ਵਾਲਿਆਂ ਨੂੰ ਤੁਸਾਂ ਚਿੰਗਾਰੀ ਦਾ ਸੁਪਨਾ ਦਿਖਾਇਆ ਸੀ। ਉਹ ਤਾਂ ਅੱਜ ਵੀ ਅਲੂਣੇ ਸਾਗ ਨੂੰ ਹੱਥ ਤੇ ਧਰੀ ਰੋਟੀ ਉੱਪਰ ਰੱਖ ਰੱਬਾ ਤੇਰਾ ਸ਼ੁਕਰ ਆਖ ਖਾ ਲੈਂਦੇ। ਉਹ ਤਾਂ ਅੱਜ ਵੀ ਅਲੂਣੇ ਸਾਗ ਨੂੰ ਹੱਥ ਤੇ ਧਰੀ ਰੋਟੀ ਉੱਪਰ ਰੱਖ ਰੱਬਾ ਤੇਰਾ ਸ਼ੁਕਰ ਆਖ ਖਾ ਲੈਂਦੇ। ਦੁੱਧੇ ਕੱਪੜਿਆਂ ਨੂੰ ਬੇਦਾਗ ਰੱਖਣ ਵਾਲਿਓ। ਤੁਸੀਂ ਸੱਤੇ ਰੰਗ ਮੋੜੋਗੇ ਕਿਵੇਂ? ਚਿੱਟਾ ਚਿੱਟਾ ਹਰ ਘਰ ਦਾ ਵਿਹੜਾ ਬਣਾ ਛੱਡਿਆ। ਗੁਨਾਹਾਂ ਦੀ ਚਰਖੜੀ ਅੱਖਾਂ ਮੂੰਦ ਘੁਮਾਉਣ ਵਾਲਿਓ। ਇੱਕ ਨਾ ਇੱਕ ਦਿਨ ਹਵਾ 'ਚ ਲਟਕ ਰਹੇ ਬੁੱਤਾਂ ਦੇ ਕੀਰ ਨੇ ਜਦ ਸੰਸਦ ਦੀਆਂ ਦੀਵਾਰਾਂ ਨਾਲ ਟਕਰਾਉਣਗੇ, ਤਾਂ ਕਿਹੜੀ ਮਾਂ ਦੀ ਗੋਦ 'ਚ ਸਿਰ ਛੁਪਾਓਗੇ? ਗੁਨਾਹਾਂ ਦੀ ਚਰਖੜੀ ਅੱਖਾਂ ਮੂੰਦ ਘੁਮਾਉਣ ਵਾਲਿਓ। ਇੱਕ ਨਾ ਇੱਕ ਦਿਨ ਹਵਾ 'ਚ ਲਟਕ ਰਹੇ ਬੁੱਤਾਂ ਦੇ ਕੀਰ ਨੇ ਜਦ ਸੰਸਦ ਦੀਆਂ ਦੀਵਾਰਾਂ ਨਾਲ ਟਕਰਾਉਣਗੇ, ਤਾਂ ਕਿਹੜੀ ਮਾਂ ਦੀ ਗੋਦ 'ਚ ਸਿਰ ਛੁਪਾਓਗੇ? ਧੰਨਵਾਦ। ਅਗਲੀ ਕਵਿਤਾ ਹੈ ਦੋਸ਼ੀ। ਬਾਪੂ ਸਾਰਾ ਦਿਨ ਬੌਰਾ ਹੋਇਆ ਰਹਿੰਦਾ ਹੈ। ਬਾਪੂ ਸਾਰਾ ਦਿਨ ਬੌਰਾ ਹੋਇਆ ਰਹਿੰਦਾ ਹੈ, ਕਿਉਂਕਿ ਹਰ ਵਾਰੀ ਉਹਦੀ ਉਮੀਦ ਹੈ ਉਤਰ ਜਾਂਦੀ। ਵਹੀ ਤੋਂ ਅੰਗੂਠੇ ਮਿਟਾਉਣ ਦੀ, ਫਸਲ ਸੁਨਹਿਰੀ ਹੋਣ ਦੀ, ਤੇ ਮੈਨੂੰ ਸੁਨਹਿਰੀ ਕਰਕੇ ਤੋਰਨ ਦੀ। ਮੇਰੀ ਉਮਰ ਦੀ ਕੰਧ ਤੋਂ ਉਹ ਤੱਕਣਾ ਚਾਹੁੰਦਾ ਹੈ, ਜਿੱਥੋਂ ਉਹਨੂੰ ਮਾਯੂਸੀ ਤੋਂ ਸਿਵਾ ਕੁਝ ਨਜ਼ਰੀ ਨਹੀਂ ਪੈਂਦਾ। ਮੇਰੀ ਉਮਰ ਦੀ ਕੰਧ ਤੋਂ ਉਹ ਤੱਕਣਾ ਚਾਹੁੰਦਾ ਹੈ, ਜਿੱਥੋਂ ਉਹਨੂੰ ਮਾਯੂਸੀ ਤੋਂ ਸਿਵਾ ਕੁਝ ਨਜ਼ਰੀ ਨਹੀਂ ਪੈਂਦਾ। ਰੂੰ ਦੇ ਫੰਬੇ ਖੇਤ ਦੀ ਥਾਂ ਉਹਨੂੰ ਮੇਰੇ ਸਿਰ ਤੇ ਖਿੜੇ ਜਾਪਦੇ ਨੇ। ਐਤਕੀ ਵੀ ਟੁੱਟ ਗਿਆ ਬਾਪੂ ਦਾ ਚਿੱਟਾ ਖੇਤ ਵੇਖਣ ਵਾਲਾ ਸੁਪਨਾ। ਖਾਲੀ ਝੋਲਾ ਲੈ ਤੁਰ ਪੈਂਦਾ ਬਾਪੂ, ਜੈ ਜਵਾਨ ਜੈ ਕਿਸਾਨ ਦੇ ਨਾਅਰੇ ਲਾਉਣ ਲਈ। ਆਖਰ ਬਾਪੂ ਖਾਲੀ ਝੋਲਾ ਭਰ ਲਿਆਉਂਦਾ, ਖੱਜਲ ਖੁਆਰੀਆਂ, ਜਿੱਲਤ, ਗਰੀਬੀ, ਨਿਰਾਸ਼ਾ ਨਾਲ। ਤੇ ਬਾਪੂ ਤਿਆਰੀ ਵੱਟਦਾ ਆਪਣੀ ਸੰਘੀ ਘੁੱਟ ਲੈਣ ਦੀ। ਮੈਂ ਬਾਪੂ ਵੱਲ ਵੇਖ ਅਕਸਰ ਸੋਚਦੀ, ਸਾਡੇ ਸੁਪਨਿਆਂ ਦੇ ਜੜੀ
ਜ਼ਹਿਰ ਪਾਉਣ ਵਾਲਾ ਦੋਸ਼ੀ ਕੌਣ ਹੈ? ਸੰਗੀ ਤਾਂ ਘੁੱਟਣੀ ਚਾਹੀਦੀ ਹੈ ਉਹਦੀ। ਸਾਡੇ ਸੁਪਨਿਆਂ ਦੇ ਜੜੀ ਜ਼ਹਿਰ ਪਾਉਣ ਵਾਲਾ ਦੋਸ਼ੀ ਕੌਣ ਹੈ? ਸੰਗੀ ਤਾਂ ਘੁੱਟਣੀ ਚਾਹੀਦੀ ਹੈ ਉਹਦੀ। ਧੰਨਵਾਦ। ਅਗਲੀ ਕਵਿਤਾ। ਐ ਕਿਰਤੀਓ। ਐ ਕਿਰਤੀਓ ਨਹੀਂ ਵੇਲਾ ਰਿਹਾ ਹੁਣ ਗਿੜਗਿੜਾਉਣ ਦਾ। ਐ ਕਿਰਤੀਓ ਨਹੀਂ ਵੇਲਾ ਰਿਹਾ ਹੁਣ ਗਿੜਗਿੜਾਉਣ ਦਾ। ਕਿੰਨਾ ਕੁ ਚਿਰ ਅਸੀਂ ਦੇਖਦੇ ਰਹਾਂਗੇ ਤਰਲੇ ਭਰੀਆਂ ਨਿਗਾਹਾਂ ਨਾਲ ਉਹਨਾਂ ਵੱਲ। ਆਪਣੀਆਂ ਇੱਛਾਵਾਂ ਤੇ ਹੱਕਾਂ ਖਾਤਰ ਉਹਨਾਂ ਦੀ ਪੰਜਾਲੀ ਤੇ ਠੱਪ ਦਿੰਦੇ ਹਾਂ ਮੋਹਰਾਂ। ਤੇ ਉਹ ਪੰਜਾਲੀ ਤੇ ਮੋਹਰਾਂ ਲਗਵਾ ਧਰ ਦਿੰਦੇ ਹਨ ਸਾਡੀਆਂ ਧੌਣਾਂ ਤੇ। ਮੁੜੋ ਤੋਏ ਤੋਏ ਕਰ ਹੱਕਦੇ ਹਨ ਸਾਨੂੰ। ਤੇ ਅਸੀਂ ਉਹਨਾਂ ਦੇ ਦਿਖਾਏ ਹਰੇ ਚਾਰੇ ਦੇ ਲਾਲਚ ਵੱਸ ਧੁੱਪਾਂ ਦਾ ਸੇਕ ਸਹਿੰਦੇ ਹੁੰਦੇ ਰਹਿੰਦੇ ਹਾਂ ਮਿੱਟੀ ਸੰਗ ਮਿੱਟੀ। ਤੇ ਸ਼ਾਮੀ ਸਾਨੂੰ ਖਿਲਾਰ ਦਿੰਦੇ ਹਨ ਤੂੜੀ ਨਾਲ ਭਰੀਆਂ ਖੁੱਲ੍ਹੀਆਂ ਮੋਹਰੇ। ਮੁੜ ਤੂੜੀ ਆਪਣੇ ਗਲਿਓਂ ਤਾਰਦੇ ਇੰਤਜ਼ਾਰ ਕਰਦੇ ਹਾਂ ਨਵੀਂ ਪੰਜਾਲੀ ਦੇ ਆਪਣੀ ਧੌਣ ਤੇ ਧਰੀ ਜਾਣ ਦਾ। ਨਹੀਂ ਰਿਹਾ ਹੁਣ ਵੇਲਾ ਹੱਥ ਜੋੜ ਜੋੜ ਤਰਲੇ ਪਾਉਣ ਦਾ। ਨਹੀਂ ਸਮਝ ਆਉਂਦੀ ਉਹਨਾਂ ਨੂੰ ਬਾਬੇ ਨਾਨਕ ਵਾਲੀ ਭਾਸ਼ਾ। ਨਾ ਹੀ ਸਮਝ ਆਉਂਦੀ ਹੈ ਉਹਨਾਂ ਨੂੰ ਦਸ਼ਮੇਸ਼ ਦੀ ਭਾਸ਼ਾ। ਪਿਆਰ ਤੇ ਤਲਵਾਰ ਵਾਲੀ ਕਿੰਨਾ ਚਿਰ ਅਸੀਂ ਸਿਰਫ ਜੈ ਜਵਾਨ ਜੈ ਕਿਸਾਨ ਜਾਂ ਇਨਕਲਾਬ ਜ਼ਿੰਦਾਬਾਦ ਦੇ ਨਾਅਰਿਆਂ ਨਾਲ ਗੁਜ਼ਾਰਦੇ ਰਹੀਏ। ਕਿੰਨਾ ਚਿਰ ਪਾਣੀ ਦੀਆਂ ਬੁਛਾੜਾਂ ਹੰਝੂ ਗੈਸਾਂ ਉਡਾਉਂਦੀਆਂ ਰਹਿਣਗੀਆਂ ਸਾਡੀ ਲੜਾਈ ਦੀ ਖਿੱਲੀ। ਇਸ ਸਵੇਰ ਨਹੀਂ ਬੈਠਣਾ ਅਸੀਂ ਖਾਲੀ ਹੱਥ। ਔਰੰਗਜ਼ੇਬ ਦੀਆਂ ਫੌਜਾਂ ਨੂੰ ਖਦੇੜਨ ਦਾ ਸਮਾਨ ਅਸੀਂ ਨਾਲ ਰੱਖਾਂਗੇ। ਨਹੀਂ ਰੁਲਣ ਦੇਣੀਆਂ ਪੱਗਾਂ ਅਸੀਂ ਉਹਨਾਂ ਦੇ ਪੈਰਾਂ 'ਚ। ਆਖਰ ਉਹਨਾਂ ਨੂੰ ਵੀ ਤਾਂ ਚੱਲਣਾ ਚਾਹੀਦਾ ਹੈ ਪਤਾ। ਉੱਡਣਾ ਪੈਂਦਾ ਹੈ ਕਬੂਤਰਾਂ ਦੀ ਡਾਰ ਨੂੰ ਜਾਲ ਸਮੇਤ। ਆਖਰ ਉਹਨਾਂ ਨੂੰ ਵੀ ਤਾਂ ਚੱਲਣਾ ਚਾਹੀਦਾ ਹੈ ਪਤਾ। ਉੱਡਣਾ ਪੈਂਦਾ ਹੈ ਕਬੂਤਰਾਂ ਦੀ ਡਾਰ ਨੂੰ ਜਾਲ ਸਮੇਤ। ਧੰਨਵਾਦ। ਅਗਲੀ ਕਵਿਤਾ ਹੈ ਧੀਆਂ। ਧੀਆਂ ਰਾਣੀਆਂ ਮਾਂ ਆਖਦੀ। ਧੀਆਂ ਰਾਣੀਆਂ ਮਾਂ ਆਖਦੀ ਧੀਏ ਬੈਠ ਕੋਲ ਮੇਰੇ। ਫੋਲ ਲਵਾਂ ਮੈਂ ਦੁੱਖ ਸੁੱਖ ਆਪਣਾ ਕੋਲ ਤੇਰੇ। ਜਾਣਦੀ ਹਾਂ ਤੂੰ ਹੋ ਗਈ ਐ ਪਰਾਈ। ਤੇਰੀ ਆਪਣੀ ਹੈ ਕਬੀਲਦਾਰੀ। ਤੇਰੇ ਉੱਤੇ ਵੀ ਹੈ ਬੋਝ ਬੜਾ। ਪਰ ਮੈਂ ਫੋਲਾਂ ਢਿੱਡ ਆਪਣਾ ਕਿਸ ਮੋਹਰੇ। ਜਦ ਤੂੰ ਸੀ ਕੁਆਰੀ ਕਦੀ ਤੇਰੇ ਮੂਹਰੇ ਨਹੀਂ ਸਾਂ ਰੋਈ। ਖੋਲ੍ਹੇ ਨਹੀਂ ਸਨ ਕਦੀ ਆਪਣੇ ਦੁੱਖਾਂ ਵਾਲੇ ਘਰ ਦੇ ਬੂਹੇ। ਹੁਣ ਮੇਰਾ ਜੀ ਕਰਦਾ ਇੱਕ ਵਾਰ ਰੱਜ ਕੇ ਰੋ ਲਵਾਂ ਕੋਲ ਤੇਰੇ। ਫੋਲ ਲਵਾਂ ਸਾਰੇ ਦੁਖੜੇ ਦੱਸ ਦੇਵਾਂ ਕਿੰਝ ਕੱਟੀਆਂ ਮੈਂ ਦੁੱਖਾਂ ਭਰੀਆਂ ਰਾਤਾਂ। ਤੇਰੇ ਬਾਪੂ ਨੇ ਕਦੀ ਸਿੱਧੇ ਮੂੰਹ ਗੱਲ ਨਹੀਂ ਸੀ ਕੀਤੀ। ਅੱਜ ਤੀਕ ਨਾਲ ਮੇਰੇ ਉਹਦੀਆਂ ਵਧੀਕੀਆਂ ਦੜ ਵੱਟ ਸਹਿ ਲੈਂਦੀ। ਜਦ ਵੇਖਦੀ ਸਾਂ ਤੇਰੇ ਵੀਰੇ ਨੂੰ ਆਸ ਸੀ ਉਹ ਵੱਡਾ ਹੋ ਸਹਾਰਾ ਬਣੇਗਾ।
ਇੱਕ ਇੱਕ ਦਿਨ ਉਡੀਕਿਆ ਸੀ ਉਹਦੇ ਜਵਾਨ ਹੋਣ ਲਈ। ਪਰ ਧੀਏ, ਹੁਣ ਹੋ ਗਈ ਹਾਂ ਮੈਂ ਹੋਰ ਵੀ ਦੁਖੀ। ਨਹੀਂ ਪਾਉਂਦਾ ਉਹ ਪੈਰ ਮੇਰੇ ਕਮਰੇ ਵਿੱਚ, ਜਦ ਤੋਂ ਮੰਜੀ ਜੋਗੀ ਰਹਿ ਗਈ ਆਂ। ਆਖਦਾ ਹੈ ਬੇਬੇ ਮੁਸ਼ਕ ਆਉਂਦਾ ਹੈ ਤੇਰੇ ਕਮਰੇ ਚੋਂ, ਤੇਰੇ ਬਦਨ ਚੋਂ। ਆਖਦਾ ਹੈ ਬੇਬੇ ਮੁਸ਼ਕ ਆਉਂਦਾ ਹੈ ਤੇਰੇ ਕਮਰੇ ਚੋਂ, ਤੇਰੇ ਬਦਨ ਚੋਂ। ਅੱਖਾਂ ਤਰਸ ਗਈਆਂ ਉਹਦਾ ਮੁੱਖ ਵੇਖੇ ਨੂੰ, ਬੁੱਲ੍ਹ ਸੁੱਕ ਗਏ ਉਹਦਾ ਮੱਥਾ ਚੁੰਮਣ ਨੂੰ। ਬਾਹਾਂ ਆਕੜ ਗਈਆਂ ਉਹਨੂੰ ਗਲਵੱਕੜੀ ਵਿੱਚ ਲੈਣ ਨੂੰ। ਧੀਏ ਤੂੰ ਆ ਗਈ, ਹੁਣ ਜਾਨ ਨਿਕਲਣੀ ਸੌਖੀ ਹੋ ਗਈ। ਸੱਚ ਧੀਆਂ ਮਾਪਿਆਂ ਦੇ ਕਿੰਨਾ ਨੇੜੇ ਹੁੰਦੀਆਂ ਨੇ, ਜੱਗ ਫਿਰ ਵੀ ਧੀਆਂ ਨੂੰ ਪਰਾਈਆਂ ਆਖਦਾ। ਸੱਚ ਧੀਆਂ ਮਾਪਿਆਂ ਦੇ ਕਿੰਨਾ ਨੇੜੇ ਹੁੰਦੀਆਂ ਨੇ, ਤੇ ਜੱਗ ਫਿਰ ਵੀ ਧੀਆਂ ਨੂੰ ਪਰਾਈਆਂ ਆਖਦਾ। ਧੰਨਵਾਦ। ਅਗਲੀ ਕਵਿਤਾ ਹੈ ਅੰਗੂਠੇ ਦਾ ਨਿਸ਼ਾਨ। 15 ਸਾਲਾਂ 'ਚ ਕਿੰਨਾ ਕੁਝ ਬਦਲ ਜਾਂਦਾ ਹੈ। ਸਮੇਂ ਦੇ ਨਾਲ ਬੜਾ ਕੁਝ ਬਦਲ ਜਾਂਦਾ ਹੈ, ਪਰ ਕਈ ਕੁਝ ਨਹੀਂ ਵੀ ਬਦਲਦਾ। 15 ਸਾਲਾਂ ਬਾਅਦ ਛਾਣੀਆਂ ਮੈਂ ਆਪਣੇ ਪਿੰਡ ਦੀਆਂ ਗਲੀਆਂ। ਹੁੰਦਾ ਸੀ ਪਿੰਡ ਦੇ ਵਿਚਾਲੇ ਸਰਪੰਚ ਦਾ ਘਰ, ਛੋਟੇ ਜਿਹੇ 2 ਕਮਰਿਆਂ ਵਾਲਾ। ਹੁਣ ਤਾਂ ਸਰਪੰਚ ਦੀ ਕੋਠੀ ਸੀ ਪਿੰਡੋਂ ਬਾਹਰ, 2 ਮੰਜ਼ਲੀ, ਤੇ ਉੱਤੇ ਖੜਾ ਸੀ ਜਹਾਜ਼। ਪੁਰਾਣੇ ਘਰ ਨੂੰ ਜਿੰਦਰਾ, ਜਿੱਥੇ ਬੋਲਦੇ ਸਨ ਹੁਣ ਕਾਂ। ਨੰਬਰਦਾਰਾਂ ਦਾ ਇੱਕ ਛੋਟਾ ਜਿਹਾ ਘਰ, ਆਸ-ਪਾਸ ਦੇ 3 ਮਕਾਨਾਂ ਦਾ ਮਿਟ ਚੁੱਕਾ ਸੀ ਨਾਮੋ ਨਿਸ਼ਾਨ। ਬਣ ਗਏ ਹੁਣ ਨੰਬਰਦਾਰ ਦੇ ਮੁੰਡਿਆਂ ਦੇ ਚੁਬਾਰੇ, ਕੱਚੀਆਂ ਗਲੀਆਂ ਦੀ ਥਾਂ ਪੱਕੀਆਂ ਗਲੀਆਂ। ਘਰ ਘਰ ਪਾਣੀ ਦਾ ਪ੍ਰਬੰਧ, ਗਲੀਆਂ ਉਹੀ, ਪਰ ਬਦਲ ਗਏ ਘਰਾਂ ਦੇ ਨਕਸ਼ੇ। ਕੱਚਿਆਂ ਦੀ ਥਾਂ ਪੱਕੇ, ਪੱਕਿਆਂ ਦੀ ਥਾਂ ਕੋਠੀਆਂ। ਬਦਲ ਚੁੱਕੀ ਸੀ ਨੁਹਾਰ ਗਲੀਆਂ ਵਿਚਲੇ ਘਰਾਂ ਦੀ। ਤੁਰਦਿਆਂ ਤੁਰਦਿਆਂ ਪਿੰਡੋਂ ਬਾਹਰ ਪੱਛਮ ਵੱਲ ਆ ਤੱਕਿਆ, ਜਿੱਥੇ ਡੁੱਬਦਾ ਸੂਰਜ ਹਨੇਰਾ ਹੀ ਪਸਾਰਦਾ। ਕੀ ਬਦਲਿਆ ਇੱਥੇ? ਉਹੀ 15-20 ਘਰ, ਕੱਚੇ ਦੇ ਕੱਚੇ, ਕੱਖਾਂ ਕਾਨਿਆਂ ਦੀਆਂ ਛੱਤਾਂ। ਬਦਲ ਲਈਆਂ ਜਾਂਦੀਆਂ ਏ ਜਦੋਂ ਇਹ ਤਿਪ ਤਿਪ ਕਰਨੋਂ ਨਾ ਹਟਦੀਆਂ। ਟੰਗੀਆਂ ਹੋਈਆਂ ਲਾਲਟੈਨਾਂ, ਕੱਚੀਆਂ ਗਲੀਆਂ, ਅਜੇ ਵੀ ਸਿਰਾਂ 'ਤੇ ਘੜੇ ਚੁੱਕ ਢੋਂਦੀਆਂ ਪਾਣੀ। ਇੱਥੇ ਬਦਲ ਜਾਂਦੀ ਹੈ ਸਮੇਂ ਤੋਂ ਪਹਿਲਾਂ ਕਮੀਆਂ ਦੀ ਜਵਾਨੀ ਬੁਢਾਪੇ ਵਿੱਚ। ਬੱਚਿਆਂ ਦਾ ਬਚਪਨ ਜਵਾਨੀ ਵਿੱਚ। ਬਦਲ ਜਾਂਦੇ ਨੇ ਕੰਮ ਕਰਨ ਵਾਲੇ ਹੱਥ, ਨਹੀਂ ਬਦਲਦੀ ਦਾਤੀ ਤੇ ਕਹੀ। ਇੱਥੇ ਬਦਲ ਜਾਂਦੀ ਹੈ ਬੜੀ ਛੇਤੀ ਖਊ ਖਊ ਵੱਡੀ ਬਿਮਾਰੀ ਵਿੱਚ, ਤੇ ਵੱਡੀ ਬਿਮਾਰੀ ਮੌਤ ਵਿੱਚ। ਬਦਲਣਾ ਚਾਹਿਆ ਸੀ ਕਮੀਆਂ ਨੇ, ਬੱਚਿਆਂ ਹੱਥ ਦਾਤੀ ਦੀ ਥਾਂ ਕਿਤਾਬਾਂ। ਬਦਲਣਾ ਚਾਹਿਆ ਸੀ ਕਠਪੁਤਲੀ ਦੀ ਥਾਂ ਖੁਦ ਮੁਖਤਾਰੀ, ਗੁਲਾਮੀ ਦੀ ਥਾਂ ਆਜ਼ਾਦੀ। ਪੈਸੇ ਨੇ ਬੜਾ ਕੁਝ ਬਦਲ ਦਿੱਤਾ, ਸਿਰਫ ਪੈਸੇ ਵਾਲਿਆਂ ਦਾ ਬਦਲ ਸਕਦਾ ਸੀ ਪੈਸਾ ਕਮੀਆਂ ਦੇ ਦਿਨ। ਪਰ ਬਹੀ ਤੇ ਪਈ ਅੰਗੂਠੇ ਦੇ ਨਿਸ਼ਾਨ ਉਮਰ ਭਰ ਦੀ ਗੁਲਾਮੀ 'ਚ ਬਦਲ ਜਾਂਦੇ। ਪੁਸ਼ਤ ਦਰ ਪੁਸ਼ਤ ਅੰਗੂਠੇ ਦੇ ਨਿਸ਼ਾਨ ਨੂੰ ਮਿਟਾਉਣ ਵਿੱਚ ਅਸਫਲ ਕਿਉਂ ਰਹਿ ਜਾਂਦੇ। ਪਰ ਵਹੀ ਤੇ ਪਏ ਅੰਗੂਠੇ ਦੇ ਨਿਸ਼ਾਨ ਉਮਰ ਭਰ ਦੀ ਗੁਲਾਮੀ 'ਚ ਬਦਲ ਜਾਂਦੇ। ਪੁਸ਼ਤ ਦਰ ਪੁਸ਼ਤ ਅੰਗੂਠੇ ਦੇ ਨਿਸ਼ਾਨ ਨੂੰ ਮਿਟਾਉਣ ਵਿੱਚ ਅਸਫਲ ਕਿਉਂ ਰਹਿ ਜਾਂਦੇ। ਧੰਨਵਾਦ। ਅਗਲੀ ਕਵਿਤਾ ਹੈ ਵੰਗਾਰ। ਮੇਰੀਆਂ ਅਦਾਵਾਂ ਦੀ ਬੋਲੀ ਲਾਉਣ ਵਾਲਿਆ, ਸਾਡੇ ਨਖਰੇ ਤਾਂ ਵੱਟਾਂ ਬੰਨਿਆਂ 'ਤੇ ਚੱਲਦਿਆਂ ਹਾਕਮ ਦੇ ਪੈਰਾਂ ਹੇਠ ਲਤਾੜੇ ਗਏ ਸੀ।
ਮੇਰੇ ਖਰਿੰਡੇ ਬੁੱਲਾਂ ਤੇ ਸੁਰਖੀ ਦਾ ਲੇਪਣ ਵੇਖ, ਸੂਹੇ ਬੁੱਲਾਂ ਦਾ ਦਰਜਾ ਦੇਣ ਵਾਲਿਆ, ਰੰਗਤ ਵਿੱਚ ਛੁਪੀ ਮੁਸਕਾਨ ਦਾ ਰਾਜ਼ ਤੂੰ ਕੀ ਜਾਣੇ। ਕਿੰਜ ਦੰਦ ਕਰੀਚ ਕੇ ਦੱਬ ਲਈ ਜਾਂਦੀ ਹੈ ਤੇਰੀ ਬੇਸ਼ਰਮੀ ਦੀ ਹੱਦ, ਮੇਰਿਆਂ ਉਭਾਰਾਂ ਦੀ ਗੋਲਾਈ ਟੀਰੀ ਅੱਖ ਨਾਲ ਮਾਪਣ ਵਾਲਿਆ, ਧੜਕਦੇ ਪਾਨ ਦੇ ਪੱਤੇ ਵਿੱਚ ਪਈ ਛੇਕਾਂ ਦੀ ਡੂੰਘਾਈ ਨਾਪ ਕੇ ਦੇਖੀ। ਮੇਰੇ ਉਲਝੇ ਵਾਲਾਂ ਨੂੰ ਨਾਗ ਦੀਆਂ ਬੱਚੀਆਂ ਆਖਣ ਵਾਲਿਆ, ਕਿਸੇ ਇੱਕ ਗੁੰਝਲ ਨੂੰ ਸੁਲਝਾ ਕੇ ਦੇਖੀ। ਸ਼ਾਇਦ ਤੈਨੂੰ ਮਹੀਨ ਉਲਝਣਾਂ ਦੀ ਤਰਾਸਦੀ ਸਮਝ ਆ ਜਾਏ। ਅੱਡੀਆਂ ਨਾਲ ਪਤਾਸੇ ਭੋਰਦੀ ਲੰਮੀਆਂ ਹੇਕਾਂ ਲਾ ਗਾਉਣ ਵਾਲਿਆ, ਧਰਤੀ ਤੇ ਵੱਜਦੀ ਪਾਟੀਆਂ ਬਿਆਈਆਂ ਦੀ ਧਮਕ ਜ਼ਰਾ ਸੁਣੀ, ਸ਼ਾਇਦ ਤੈਨੂੰ ਮੇਰੇ ਪੈਰੀਂ ਛਣਕਦੇ ਘੁੰਗਰੂਆਂ ਦੀ ਸਰਗਮ ਸਮਝ ਆ ਜਾਏ। ਮੇਰੇ ਲੱਕ ਦੇ ਹੁਲਾਰਿਆਂ ਤੇ ਨੋਟਾਂ ਦੀਆਂ ਗੱਥੀਆਂ ਲੁਟਾ ਕੇ ਆਪਣੀ ਚੌਧਰ ਦਾ ਭੁਲੇਖਾ ਪਾਉਣ ਵਾਲਿਆ, ਕੀ ਹੋਇਆ ਜੇ ਸਾਨੂੰ ਇੱਜ਼ਤ ਦੇ ਘੁੰਡ ਵਿੱਚ ਦੋ ਟੁਕ ਨਸੀਬ ਨਾ ਹੋਏ। ਦਿਓ ਕੱਦ ਵਾਲਿਆ, ਮੇਰਾ ਪਊਏ ਜਿੱਡਾ ਕੱਦ ਤੇਰੇ ਜਿੰਨੇ ਦਾਉ ਪੇਚ ਨਹੀਂ ਜਾਣਦਾ, ਪਰ ਚੇਤੇ ਰੱਖੀ ਇੱਜ਼ਤਾਂ ਨੂੰ ਗਲਮਿਓਂ ਫੜ ਕੇ ਜਿੱਤ ਦੇ ਝੰਡੇ ਨਹੀਂਓ ਗੱਡੇ ਜਾਂਦੇ। ਚੇਤੇ ਰੱਖੀ ਇੱਜ਼ਤਾਂ ਨੂੰ ਗਲਮਿਓਂ ਫੜ ਕੇ ਜਿੱਤ ਦੇ ਝੰਡੇ ਨਹੀਂਓ ਗੱਡੇ ਜਾਂਦੇ। ਧੰਨਵਾਦ। ਅਗਲੀ ਕਵਿਤਾ ਖੇਤਾਂ ਦਾ ਰਾਜਾ। ਮੈਂ ਰੋਜ਼ ਹੀ ਕਤਲ ਹੁੰਦਾ ਹਾਂ, ਆਪਣੀ ਕਬਰ ਆਪ ਪੁੱਟਦਾ ਹਾਂ, ਪਰ ਮੈਂ ਕਬਰ ਵਿੱਚ ਪੈਣ ਦੀ ਥਾਂ ਮੁੜ ਵਾਪਸ ਪਰਤ ਆਉਂਦਾ ਹਾਂ। ਕਰਜ਼ਾ ਚੁੱਕ ਚੁੱਕ ਪੜ੍ਹਾਇਆ ਪੁੱਤ, ਜਦ ਡਿਗਰੀਆਂ ਹੱਥ 'ਚ ਫੜ ਦਰ ਦਰ 'ਤੇ ਮੱਥੇ ਟੇਕ ਆਉਂਦਾ ਹੈ, ਮੇਰੇ ਅੱਗੇ ਆ ਹਾੜੇ ਪਾਉਂਦਾ ਹੈ। ਬਾਪੂ ਹੁਣ ਤਾਂ ਕੋਈ ਕਿੱਲਾ ਵੀ ਨਹੀਂ ਬਚਿਆ, ਉਹਦੇ ਸੁਪਨਿਆਂ ਖਾਤਰ ਮੈਂ ਆਪਣੀ ਮਾਂ ਨੂੰ ਵੇਚਿਆ। ਰਾਤ ਸੌਣ ਲਈ ਹੁੰਦੀ ਹੈ ਤੇ ਮੈਂ ਕਤਲ ਹੋਣ ਮਗਰੋਂ ਕਬਰ 'ਚ ਜਾ ਲੇਟਦਾ ਹਾਂ। ਸਾਰੀ ਰਾਤ ਮੇਰੀ ਰੂਹ ਤੜਪਦੀ ਰਹਿੰਦੀ ਹੈ, ਮੈਨੂੰ ਮੁਕਤੀ ਵੀ ਨਹੀਂ ਮਿਲਦੀ। ਸਵੇਰ ਹੁੰਦਿਆਂ ਮੈਂ ਮੁੜ ਵਾਪਸ ਪਰਤ ਆਉਂਦਾ ਹਾਂ। ਮੇਰਾ ਇੰਤਜ਼ਾਰ ਕਰ ਰਹੀਆਂ ਹੁੰਦੀਆਂ ਕਾਲੀਆਂ ਹਨੇਰੀਆਂ, ਨਜ਼ਰੀਂ ਪੈਂਦੀ ਹੈ ਮੇਰੀ ਬੂਹੇ ਬੈਠੀ ਧੀ। ਕਰਜ਼ਾ ਚੁੱਕ ਵਿਆਹੀ ਨੂੰ ਹੁਣ ਸੋਨੇ ਦੀ ਚਿੜੀ ਕਿੰਝ ਬਣਾ ਦੇਵਾਂ, ਉਹਦੇ ਮਗਰ ਹੀ ਖੜੀ ਹੈ ਇੱਕ ਹੋਰ ਕੋਠੇ ਜਿੱਡੀ ਧੀ ਨੂੰ ਚਿੰਬੜੇ ਜਮਦੂਤ। ਰਾਤ ਪੈਣ ਤੇ ਮੈਨੂੰ ਆ ਫੜਦੇ ਹਨ, ਧਰੀਕ ਲੈ ਜਾਂਦੇ ਕਬਰਾਂ ਤੀਕ। ਕਦੀ ਕਦੀ ਨਹੀਂ ਸਮਾਉਂਦੀ ਮੈਨੂੰ ਆਪਣੇ ਵਿੱਚ ਮੇਰੀ ਹੱਥੀਂ ਪੁੱਟੀ ਕਬਰ ਵੀ। ਕਦੀ ਕਦੀ ਨਹੀਂ ਸਮਾਉਂਦੀ ਮੈਨੂੰ ਆਪਣੇ ਵਿੱਚ ਮੇਰੀ ਹੱਥੀਂ ਪੁੱਟੀ ਕਬਰ ਵੀ। ਤੰਗ ਹੋ ਜਾਂਦੀ ਹੈ ਮੇਰੇ 6 ਫੁੱਟੇ ਕੱਦ ਤੋਂ, 4 ਰਹਿ ਗਏ ਲਈ ਵੀ ਰੋਜ਼ ਰੋਜ਼ ਦੇ ਕਤਲ ਹੋਣ ਨਾਲੋਂ ਜੀ ਕਰਦਾ ਹੈ ਮੈਂ ਆਪ ਹੀ ਆਪਣਾ ਗਲਾ ਦਬਾ ਲਵਾਂ। ਪਰ ਮੇਰੇ ਇੰਜ ਕਰਨ ਨਾਲ ਮੇਰੀ ਥਾਂ ਰੋਜ਼ ਕਤਲ ਹੋਣਗੇ ਮੇਰਾ ਪੁੱਤ, ਮੇਰੀਆਂ ਧੀਆਂ, ਮੇਰੀ ਪਤਨੀ। ਹਾਂ, ਮੇਰੀ ਪਤਨੀ ਜਿਹੜੀ ਕਰਦੀ ਹੈ ਮਾਣ ਮੇਰੇ ਉੱਤੇ, ਆਸ ਦਿਵਾਉਂਦੀ ਹੈ ਮੇਰੇ ਪੁੱਤ ਨੂੰ, ਧੀਆਂ ਨੂੰ ਹੌਸਲਾ ਦਿੰਦੀ ਹੈ। ਛਲਕ ਆਉਂਦੀਆਂ ਹਨ ਅੱਖਾਂ ਉਹਦੀਆਂ, ਮੈਨੂੰ ਵੇਖ ਉਹਦੇ ਅੱਥਰੂ ਮੈਨੂੰ ਜ਼ਹਿਰ ਬਣ ਚੜ੍ਹਦੇ ਹਨ। ਕਿਉਂ ਮੈਂ ਰੋਜ਼ ਹੀ ਕਤਲ ਹੁੰਦਾ ਹਾਂ, ਕਿਉਂ ਆਪਣੀ ਕਬਰ ਪੁੱਟਦਾ ਹਾਂ। ਕਿਸ ਆਸ ਨਾਲ ਮੈਂ ਕਬਰ 'ਚ ਪੈਣ ਦੀ ਥਾਂ ਮੁੜ ਵਾਪਸ ਪਰਤ ਆਉਂਦਾ ਹਾਂ। ਕਿਸ ਆਸ ਨਾਲ ਮੈਂ ਕਬਰ 'ਚ ਪੈਣ ਦੀ ਥਾਂ ਮੁੜ ਵਾਪਸ ਪਰਤ ਆਉਂਦਾ ਹਾਂ। ਅਗਲੀ ਕਵਿਤਾ ਹੈ ਚੋਗ। ਕਿਸ ਨੇ ਵਿਹੜੇ ਦੇ ਵਿੱਚ
ਕੈਸੀ ਭੈੜੀ ਚੋਗ ਖਿਲਾਰੀ। ਕਿਸ ਨੇ ਵਿਹੜੇ ਦੇ ਵਿੱਚ ਕੈਸੀ ਭੈੜੀ ਚੋਗ ਖਿਲਾਰੀ। ਆ ਕੇ ਬਹਿ ਗਏ ਕਾਂ, ਮਾਰ ਗਏ ਕਬੂਤਰ ਕਿਧਰੇ ਉਡਾਰੀ। ਕਾਵਾਂ ਦੀ ਕਾਂ ਰੌਲੀ ਨੇ ਮਾਰੀ ਸੀਨੇ ਤੇ ਸੱਟ ਭਾਰੀ। ਚੋਗ ਖਿਲਾਰਨ ਵਾਲੇ ਵੇਖਣ ਤਮਾਸ਼ਾ ਖੋਲ ਕੇ ਬਾਰੀ। ਰੋਟੀ ਸੇਕ ਰਹੇ ਬਸ ਆਪੋ ਆਪਣੀ ਸਭ ਵਾਰੋ ਵਾਰੀ। ਇਸ ਹਨੇਰੀ ਕਿਤੇ ਨਾ ਕੀਤੀ ਰੌਸ਼ਨੀ, ਸਗੋਂ ਬੁਝਾਈ ਚਿੰਗਾਰੀ। ਨਫ਼ਰਤਾਂ ਮਿਟਾ ਆਓ ਬੀਜੀਏ ਕੋਈ ਮੁਹੱਬਤੀ ਕਿਆਰੀ। ਨਫ਼ਰਤਾਂ ਮਿਟਾਓ ਆਓ ਬੀਜੀਏ ਕੋਈ ਮੁਹੱਬਤੀ ਕਿਆਰੀ। ਧੰਨਵਾਦ। ਅਗਲੀ ਕਵਿਤਾ ਹੈ ਕਮਿਊਨਿਸਟ ਬੰਦਾ। ਮੈਂ ਕਮਿਊਨਿਸਟ ਬੰਦਾ, ਸਟੇਜਾਂ ਤੇ ਖੜ ਕੇ ਭਾਸ਼ਣ ਦੇਣ ਦਾ ਸ਼ੌਕੀਨ। ਮੈਂ ਕਮਿਊਨਿਸਟ ਬੰਦਾ, ਸਟੇਜਾਂ ਤੇ ਖੜ ਕੇ ਭਾਸ਼ਣ ਦੇਣ ਦਾ ਸ਼ੌਕੀਨ। ਚੀਕ ਚੀਕ ਕੇ ਆਖਦਾ, ਕਿਰਤੀਓ ਇੱਕ ਹੋ ਜਾਓ। ਕਿਰਤੀਆਂ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ ਦੇ ਨਾਅਰੇ ਲਗਾਉਣ ਵਾਲਾ ਮੈਂ ਕਮਿਊਨਿਸਟ ਬੰਦਾ। ਐ ਪਰ ਦਫ਼ਤਰ ਦੀ ਵੀਲ ਚੇਅਰ ਤੇ ਬੈਠਦਿਆਂ ਹੀ ਭੁੱਲ ਜਾਂਦਾ ਹਾਂ ਸਾਰਾ ਕਮਿਊਨਿਜ਼ਮ। ਜਾਗ ਪੈਂਦਾ ਹੈ ਮੇਰੇ ਅੰਦਰ ਦਾ ਬਿਜ਼ਨਸਮੈਨ। ਆਪਣੇ ਬਿਜ਼ਨਸ ਦੇ ਵਾਧੇ ਘਾਟੇ ਨੂੰ ਐਨਕ ਦੇ ਮੋਟੇ ਸ਼ੀਸ਼ੇ 'ਚੋਂ ਵਾਚਦਾ। 100 ਰੁਪਏ ਦਿਹਾੜੀ ਵਾਲੇ ਚਪੜਾਸੀ ਹੱਥੋਂ ਛੁੱਟੇ ਗਲਾਸ ਤੇ ਮੈਨਰਲੈਸ ਸਾਖ ਤਨਖਾਹ 'ਚੋਂ ਪੈਸੇ ਕੱਟ ਬਿਜ਼ਨਸ ਦੇ ਘਾਟੇ ਨੂੰ ਪੂਰਾ ਕਰਨ ਵਾਲਾ ਸਲੀਕੇਦਾਰ ਆਦਮੀ ਹਾਂ। ਸਟੇਜਾਂ ਤੇ ਖੜ ਨਾਰੀ ਮੁਕਤੀ, ਨਾਰੀ ਚੇਤਨਾ ਦੇ ਨਾਅਰਿਆਂ ਨਾਲ ਆਕਾਸ਼ ਗੂੰਜਣ ਲਾ ਦੇਣ ਵਾਲਾ ਮੈਂ ਕਮਿਊਨਿਸਟ ਹੋਣ ਦਾ ਦਾਅਵਾ ਕਰਦਾ। ਆਪਣੇ ਦਫ਼ਤਰ ਵਿੱਚ ਕੰਮ ਕਰਨ ਵਾਲੀ ਹਰ ਕੁੜੀ ਦੇ ਸੁਹੱਪਣ ਨੂੰ ਵਾਚਦਾ ਹਾਂ। ਡਰੈਸ ਸੈਂਸ ਦੀ ਟ੍ਰੇਨਿੰਗ ਦਿੰਦਿਆਂ ਵਿਦਆਊਟ ਦੁਪੱਟਾ, ਸਲੀਵਲੈਸ ਦੀ ਡਿਮਾਂਡ ਰੱਖਦਿਆਂ ਕੰਪਰੋਮਾਈਜ਼ ਤੇ ਤਨਖਾਹਾਂ ਮਿੱਥਣ ਵਾਲਾ ਬਾਹਰੋਂ ਇੱਜ਼ਤਦਾਰ, ਅੰਦਰੋਂ ਗੈਰਤਮੰਦ ਪੱਕਾ ਕਮਿਊਨਿਸਟ ਬੰਦਾ ਹਾਂ। ਬਾਹਰੋਂ ਇੱਜ਼ਤਦਾਰ, ਅੰਦਰੋਂ ਗੈਰਤਮੰਦ ਪੱਕਾ ਕਮਿਊਨਿਸਟ ਬੰਦਾ ਹਾਂ। ਧੰਨਵਾਦ। ਅਗਲੀ ਕਵਿਤਾ ਬਾਗੀ। ਮੈਂ ਨਹੀਂ ਚਾਹੁੰਦੀ ਕਿ ਤੂੰ ਮੇਰੇ ਹੁਸਨ ਦੀ ਤਾਰੀਫ ਕਰੇ। ਮੈਂ ਨਹੀਂ ਚਾਹੁੰਦੀ ਕਿ ਤੂੰ ਮੇਰੇ ਹੁਸਨ ਦੀ ਤਾਰੀਫ ਕਰੇ। ਮੈਂ ਤੇਰੀਆਂ ਬਾਹਾਂ 'ਚ ਲਿਪਟੀ ਰਹਾਂ ਤੇ ਤੂੰ ਮੇਰੀਆਂ ਜ਼ੁਲਫਾਂ 'ਚ ਉਲਝਿਆ ਰਹੇ। ਯਾਦ ਕਰ, ਤੂੰ ਤੇ ਮੈਂ ਸਮੇਂ ਦੀਆਂ ਹਵਾਵਾਂ ਸੰਗ ਕੀਤੇ ਹਨ ਵਾਅਦੇ। ਕਿਤੇ ਆਪਾਂ ਇਸ ਖੇਡ ਵਿੱਚ ਮੁਨਕਰ ਨਾ ਹੋ ਜਾਈਏ। ਉਹਨਾਂ ਫਰਜ਼ਾਂ ਤੋਂ ਤੇ ਸਾਨੂੰ ਮਦਹੋਸ਼ ਵੇਖ ਸ਼ਿਕਰੇ ਆ ਬੈਠਣ ਸਾਡੇ ਬਨੇਰਿਆਂ ਤੇ। ਉਹ ਤਾਂ ਚਾਹੁੰਦੇ ਹਨ ਮੇਰੀ ਕੁੱਖੋਂ ਬੁਜ਼ਦਿਲ ਜੰਮੇ, ਜੋ ਉਹਨਾਂ ਦੇ ਉਗਾਏ ਜ਼ਹਿਰਾਂ ਨੂੰ ਪਾਣੀ ਪਾਏ ਤੇ ਰਾਖੀ ਕਰੇ। ਹੇ ਦੇਵ, ਤੇਰੀ ਤੇ ਮੇਰੀ ਵਫ਼ਾਦਾਰੀ ਲੁਕਾਈ ਨੂੰ ਰਾਸ ਆ ਜਾਏ। ਬੇਸ਼ੱਕ ਮੇਰੇ ਮੱਥੇ ਉੱਤੇ ਬਾਗੀ ਦੀ ਮਾਂ ਉਕਰਿਆ ਜਾਵੇ। ਹੇ ਦੇਵ, ਤੇਰੀ ਤੇ ਮੇਰੀ ਵਫ਼ਾਦਾਰੀ ਲੁਕਾਈ ਨੂੰ ਰਾਸ ਆ ਜਾਵੇ। ਬੇਸ਼ੱਕ ਮੇਰੇ ਮੱਥੇ ਉੱਤੇ ਬਾਗੀ ਦੀ ਮਾਂ ਉਕਰਿਆ ਜਾਵੇ। ਧੰਨਵਾਦ। ਅਗਲੀ ਕਵਿਤਾ ਹੈ ਚਾਰ ਦੀਵਾਰੀ। ਮੈਨੂੰ ਜਨਮ ਤੋਂ ਮਿਲ ਗਈ ਸੀ ਚਾਰ ਦੀਵਾਰੀ। ਮੈਨੂੰ ਜਨਮ ਤੋਂ ਮਿਲ ਗਈ ਸੀ ਚਾਰ ਦੀਵਾਰੀ, ਜਿੱਥੇ ਮੇਰੇ ਚਾਅ ਕੰਧਾਂ ਨਾਲ ਖਹਿ ਖਹਿ ਕਤਲ ਹੁੰਦੇ ਰਹੇ। ਆਖਰ ਮੈਨੂੰ ਸੱਧਰਾਂ ਚਾਵਾਂ ਤੇ ਸੁਪਨਿਆਂ ਦੇ
ਫੜਾਉਂਦੇ ਖੰਭਾਂ ਨੂੰ ਗੁੱਥਮ ਗੁੱਥਾ ਕਰ ਆਪਣੇ ਹੀ ਸੀਨੇ ਅੰਦਰ ਦੱਬ ਲੈਣਾ ਪਿਆ, ਕਿਉਂਕਿ ਮੇਰੇ ਤੋਂ ਪਹਿਲਾਂ ਮੇਰੀ ਦਾਦੀ, ਭੂਆ, ਮਾਂ ਤੇ ਇਸ ਤੋਂ ਪਹਿਲਾਂ ਇਸ ਚਾਰ ਦੀਵਾਰੀ ਅੰਦਰ ਰਹਿੰਦੀਆਂ ਔਰਤਾਂ ਦੀਆਂ ਸਿਸਕੀਆਂ ਨੀਹਾਂ ਵਿੱਚ ਦਫਨ ਹੋ ਗਈਆਂ ਸਨ। ਸਾਡੇ ਵਿਹੜੇ ਆਉਣ ਵਾਲੀਆਂ ਹੋਰ ਔਰਤਾਂ ਮੇਰੀਆਂ ਭਰਜਾਈਆਂ ਚੀਸ ਵੱਟ ਰਹਿ ਜਾਣਗੀਆਂ, ਸਾਡੇ ਮੋਏ ਹੋਏ ਸੁਪਨੇ ਵੇਖ। ਪਰ ਮੈਂ ਰੀਤਾਂ ਰਸਮਾਂ ਤੋੜਾਂਗੀ। ਹੋ ਸਕਦਾ ਮੇਰੀ ਬਗਾਵਤ ਮੈਨੂੰ ਹੀ ਰਾਸ ਨਾ ਆਵੇ, ਭਾਵੇਂ ਮੈਨੂੰ ਚਾਰ ਦੀਵਾਰੀ ਦੀਆਂ ਝੀਥਾਂ ਚੋਂ ਲੰਘਣਾ ਪਵੇ। ਮੈਂ ਆਜ਼ਾਦੀ ਦੇ ਰਾਹ ਖੋਲਾਂਗੀ ਆਉਣ ਵਾਲੀਆਂ ਹੋਰਨਾਂ ਔਰਤਾਂ ਲਈ। ਭਾਵੇਂ ਮੈਨੂੰ ਚਾਰ ਦੀਵਾਰੀ ਦੀਆਂ ਝੀਥਾਂ ਚੋਂ ਲੰਘਣਾ ਪਵੇ, ਮੈਂ ਆਜ਼ਾਦੀ ਦੇ ਰਾਹ ਖੋਲਾਂਗੀ ਆਉਣ ਵਾਲੀਆਂ ਹੋਰਨਾਂ ਔਰਤਾਂ ਲਈ। ਧੰਨਵਾਦ। ਅਗਲੀ ਕਵਿਤਾ, ਮਾਂ ਦੀ ਉਡੀਕ। ਇੱਕ ਮਾਂ ਬੈਠੀ ਚੁੱਲ੍ਹੇ ਮੂਹਰੇ, ਤਪਦੇ ਮਹੀਨੇ ਅੱਗ ਸੇਕ ਰਹੀ ਏ, ਪਰ ਸ਼ਾਇਦ ਕਿਸੇ ਨੂੰ ਉਡੀਕ ਰਹੀ ਏ। ਉਹ ਆਏਗਾ, ਰੋਟੀ ਪੱਕੀ ਹੈ, ਉਹ ਆ ਕੇ ਖਾਵੇਗਾ। ਆਖਰ ਪੁੱਤਰ ਹੈ, ਉਡੀਕੇ ਕਿਉਂ ਨਾ ਮਾਂ? ਕੋਈ ਖਬਰ ਨਹੀਂ, ਉਹਨੂੰ ਤਾਂ ਨਸ਼ਿਆਂ ਤੋਂ ਹੀ ਫੁਰਸਤ ਨਹੀਂ। ਉਹ ਤਾਂ ਮਲੀਨ ਹੈ ਨਸ਼ੇ ਵਿੱਚ ਧੁੱਤ, ਪਿਆ ਹੈ ਕਿਸੇ ਮੋੜ ਤੇ। ਗਲੀ ਦੇ ਕੁੱਤੇ ਵੀ ਸੁੰਘ ਕੇ ਹੋਏ ਪਾਸੇ। ਸੋਚਣ ਜੋ ਇਹਨੇ ਹੈ ਖਾਧਾ, ਉਸ ਦਾ ਅਸਰ ਸਾਨੂੰ ਵੀ ਲੈ ਡੁੱਬੇਗਾ। ਮਾਂ ਦੀ ਰੋਟੀ ਪੱਕੀ ਹੀ ਰਹੇਗੀ, ਪੁੱਤਰ ਦੀ ਸਾਰੀ ਰਾਤ ਫੁੱਟਪਾਥ ਤੇ ਹੀ ਲੈ ਗਈ। ਮਾਂ ਦੀ ਰੋਟੀ ਪੱਕੀ ਹੀ ਰਹਿ ਗਈ, ਪੁੱਤਰ ਦੀ ਸਾਰੀ ਰਾਤ ਫੁੱਟਪਾਥ ਤੇ ਹੀ ਲੈ ਗਈ। ਧੰਨਵਾਦ। ਅਗਲੀ ਕਵਿਤਾ ਹੈ ਕੰਜਕਾਂ। ਕੰਜਕਾਂ ਸੱਸ ਮੇਰੀ ਬਿਠਾਈਆਂ, ਕੁੜੀਆਂ ਸਨ ਗੁਆਂਢੋਂ ਸਦਾਈਆਂ। ਕੰਜਕਾਂ ਸੱਸ ਮੇਰੀ ਬਿਠਾਈਆਂ, ਕੁੜੀਆਂ ਸਨ ਗੁਆਂਢੋਂ ਸਦਾਈਆਂ। ਧੀ ਮੇਰੀ ਕੰਧ ਨਾਲ ਲੱਗੀ, ਵੇਖ ਰਹੀ ਸੀ ਕੌਤਕ। ਸੱਸ ਮੇਰੀ ਕੰਜਕਾਂ ਦੇ ਧੋ ਪੈਰ ਮੱਥਾ ਟੇਕਿਆ। ਗਿਣਤੀ ਕਰਦੀ ਕਰਦੀ ਉਹ ਇੱਕਦਮ ਥਿੜਕੀ, 6 ਕੁੜੀਆਂ, ਹੁਣ 7ਵੀਂ ਕਿੱਥੋਂ ਲਿਆਵਾਂ? ਧੀ ਮੇਰੀ ਨੂੰ ਵੇਖ ਕੇ ਬੋਲੀ, ਆਜਾ ਨੀ ਘਾਟੇ ਬਹਿ ਕੇ ਕੁੜੀਆਂ ਦੇ ਸੰਗ। ਆਜਾ ਨੀ ਘਾਟੇ ਬਹਿ ਕੇ ਕੁੜੀਆਂ ਦੇ ਸੰਗ, ਅੱਜ ਕੰਜਕਾਂ ਦੀ ਰੀਤ ਨਿਭਾ ਦੇ। ਇਉਂ ਘਾਟੇ ਦਾ ਵਾਧਾ ਪੂਰਾ ਕਰਦੇ, ਇਉਂ ਘਾਟੇ ਦਾ ਵਾਧਾ ਪੂਰਾ ਕਰਦੇ। ਧੰਨਵਾਦ। ਅਗਲੀ ਕਵਿਤਾ, ਪੰਖ। ਮੇਰੀ ਮਾਂ ਨੇ ਮੈਨੂੰ ਪੰਖ ਦਿੰਦਿਆਂ ਕਿਹਾ, ਮੇਰੀ ਮਾਂ ਨੇ ਮੈਨੂੰ ਪੰਖ ਦਿੰਦਿਆਂ ਕਿਹਾ, ਲੈ ਭਰ ਲੈ ਉਡਾਰੀ। ਪਰ ਬਚ ਕੇ ਬਾਜ਼ਾਂ ਤੋਂ ਬਚਾ ਕੇ ਰੱਖੀ, ਟੁੱਟੇ ਹੋਏ ਮੁੜ ਨਹੀਂ ਆਉਂਦੇ। ਬਚਾ ਕੇ ਰੱਖੀ, ਟੁੱਟੇ ਹੋਏ ਮੁੜ ਨਹੀਂ ਆਉਂਦੇ। ਤੇ ਅੱਲੇ ਜ਼ਖਮ ਤਾਂ ਉਮਰ ਰਿਸਤੇ ਰਹਿਣ। ਮਾਂ ਦੀ ਨਸੀਹਤ ਮੇਰੇ ਖਾਨੇ ਬੈਠ ਗਈ, ਤੇ ਛਲਕਦੇ ਦਰਿਆਵਾਂ ਦੇ ਛਲਾਵੇ ਮੈਨੂੰ ਛਲ ਨਾ ਸਕੇ। ਵਕਤੀ ਪਰਿੰਦਿਆਂ ਦੇ ਆਲ੍ਹਣਿਆਂ ਦੇ ਬੂਹੇ ਮੈਨੂੰ ਭੀੜੇ ਜਾਪੇ। ਭੌਰਿਆਂ ਦੀ ਉਡਾਰੀ ਨਾਲ ਮੈਂ ਮੁਕਾਬਲਾ ਕੀ ਸੀ ਕਰਨਾ। ਮਾਂ ਨੇ ਕਿਹਾ ਸੀ, ਆਪ ਕਰਨੀ ਪੈਂਦੀ ਹੈ ਆਪਣੇ ਪੰਖਾਂ ਦੀ ਹਿਫਾਜ਼ਤ, ਤੇ ਮੈਂ ਹੁਣ
ਆਪਣੀ ਧੀ ਨੂੰ ਦੇਵਾਂਗੀ ਸਾਬਤ ਸਬੂਤੇ ਪੰਖਾਂ ਨੂੰ ਤੇ ਨਾਲ ਨਸੀਹਤ ਵੀ। ਤੇ ਮੈਂ ਹੁਣ ਆਪਣੀ ਧੀ ਨੂੰ ਦੇਵਾਂਗੀ ਸਾਬਤ ਸਬੂਤੇ ਪੰਖਾਂ ਨੂੰ ਤੇ ਨਾਲ ਨਸੀਹਤ ਵੀ। ਧੰਨਵਾਦ। ਅਗਲੀ ਕਵਿਤਾ ਹੈ ਪਰਛਾਵੇਂ। ਬਚਪਨ ਵਿੱਚ ਅਕਸਰ ਮੈਂ ਦਾਦੀ ਨੂੰ ਆਖਦੀ, ਦਾਦੀ ਦੇਖੋ ਪਰਛਾਵੇਂ ਵਿੱਚ ਆਪਾਂ ਕਿੰਨੇ ਸੋਹਣੇ ਦਿਸਦੇ ਹਾਂ, ਕਿੰਨੇ ਸੋਹਣੇ ਦਿਸਣ ਪਰਛਾਵੇਂ। ਅੱਗਿਓਂ ਝਿੜਕਦੀ। ਦਾਦੀ ਮੈਨੂੰ ਕਹਿੰਦੀ, ਨਹੀਂ ਏਦਾਂ ਨਹੀਂ ਆਖੀਦਾ। ਕਿਉਂ, ਕੀ ਹੁੰਦਾ ਇਹਦੇ ਆਖਣ ਨਾਲ, ਪੁੱਛਦੀ ਮੈਂ। ਡਰ ਲੱਗਦਾ ਰਾਤ ਨੂੰ ਪਰਛਾਵੇਂ ਨੂੰ ਸੋਹਣਾ ਆਖਣ ਨਾਲ। ਤੇ ਚੁੱਪ ਕਰਾ ਦਿੰਦੀ ਮੈਨੂੰ। ਅੱਜ ਮੈਨੂੰ ਸੱਚ ਹੀ ਡਰ ਆ ਜਾਂਦਾ ਜਦ ਕੁਝ ਜ਼ਿੰਦਗੀ ਦੇ ਪਰਛਾਵੇਂ ਰਾਤੀ ਮੇਰੇ ਸਿਰਹਾਣੇ ਆ ਖੜ ਜਾਂਦੇ। ਤਰਬਕ ਕੇ ਉੱਠਦੀ ਹਾਂ ਤੇ ਖੁੱਲ੍ਹ ਜਾਂਦੀ ਮੇਰੀ ਜਾਗ ਤੇ ਮੈਨੂੰ ਦਾਦੀ ਦੀ ਗੱਲ ਪੂਰੀ ਸੱਚ ਜਾਪਦੀ। ਅੱਜ ਮੈਨੂੰ ਸੱਚ ਹੀ ਡਰ ਆ ਜਾਂਦਾ ਪਰ ਕੁਝ ਜ਼ਿੰਦਗੀ ਦੇ ਪਰਛਾਵੇਂ ਰਾਤੀ ਮੇਰੇ ਸਿਰਹਾਣੇ ਆ ਖੜ ਜਾਂਦੇ। ਤਰਬਕ ਕੇ ਉੱਠਦੀ ਹਾਂ ਤੇ ਖੁੱਲ੍ਹ ਜਾਂਦੀ ਮੇਰੀ ਜਾਗ ਤੇ ਮੈਨੂੰ ਦਾਦੀ ਦੀ ਗੱਲ ਪੂਰੀ ਸੱਚ ਜਾਪਦੀ। ਧੰਨਵਾਦ। ਕਵਿਤਾ ਹੈ ਚਿੰਗਾਰੀ। ਅੱਗ ਵੇਖ ਕੇ ਤਾੜੀ ਮਾਰ ਹੱਸਿਆ ਨਾ ਕਰ। ਅੱਗ ਵੇਖ ਕੇ ਤਾੜੀ ਮਾਰ ਹੱਸਿਆ ਨਾ ਕਰ, ਗੁਆਂਢ 'ਚ ਵੱਸਦਾ ਚਿੰਗਾਰੀ ਤੇਰੇ ਵਿਹੜੇ ਵੀ ਆ ਸਕਦੀ ਹੈ। ਗੁਆਂਢ 'ਚ ਵੱਸਦਾ ਚਿੰਗਾਰੀ ਤੇਰੇ ਵਿਹੜੇ ਵੀ ਆ ਸਕਦੀ ਹੈ। ਧੰਨਵਾਦ। ਅਗਲੀ ਕਵਿਤਾ ਹਾਸੇ ਬਨਾਮ ਹਾਦਸੇ। ਦਾਦੀ ਆਖਦੀ ਹੱਸਿਆ ਕਰ। ਹਾਸੇ ਜ਼ਿੰਦਗੀ ਨੂੰ ਸੌਖਾ ਬਣਾ ਦੇਣ। ਦਾਦੀ ਆਖਦੀ ਹੱਸਿਆ ਕਰ, ਹਾਸੇ ਜ਼ਿੰਦਗੀ ਨੂੰ ਸੌਖਾ ਬਣਾ ਦੇਣ। ਗੁੱਡੀਆਂ ਪਟੋਲੇ ਖੇਡਦੀ, ਮਿੱਟੀ ਦੇ ਘਰ ਬਣਾਉਂਦੀ। ਪਤਾ ਨਹੀਂ ਕਦੋਂ ਉਮਰ ਦੀ ਕੰਧ 'ਤੇ ਜਵਾਨੀ ਵਾਲਾ ਵਾਰ ਆ ਗਿਆ। ਫਿਰ ਮੇਰੇ ਹਾਸੇ ਦੇ ਵਿਚਕਾਰ ਆ ਗਿਆ। ਹਾਸੇ ਤੋਂ ਹਾਦਸੇ ਦੀ ਲੀਹ ਉੱਤੇ ਚੱਲ ਪਈ ਮੇਰੀ ਜ਼ਿੰਦਗੀ। ਹਾਦਸੇ ਮੇਰੇ ਹਾਸੇ ਉਡਾ ਕੇ ਲੈ ਗਏ। ਕਦੇ ਡਰ ਜਾਂਦੀ, ਕਦੇ ਘਬਰਾ ਜਾਂਦੀ। ਹੌਲੀ ਹੌਲੀ ਸਿੱਖ ਲਈ ਜਾਚ ਹਾਦਸੇ ਨੂੰ ਟੱਕਰ ਦੇ ਹਾਸੇ ਭਾਲਣ ਦੀ। ਸ਼ਾਇਦ ਇਹਨਾਂ ਨੇ ਸਿਖਾਇਆ ਮੈਨੂੰ ਕੰਡਿਆਲੇ ਰਾਹਾਂ 'ਤੇ ਤੁਰਨਾ। ਆਓ ਨੂੰ ਲਾਂਭੇ ਕਰ ਹਾਸਿਆਂ ਨੂੰ ਅਪਣਾ ਲਈਏ। ਆਓ ਦੱਦੇ ਨੂੰ ਲਾਂਭੇ ਕਰ ਹਾਸਿਆਂ ਨੂੰ ਅਪਣਾ ਲਈਏ। ਧੰਨਵਾਦ। ਕਵਿਤਾ ਹੈ ਬਾਬਲਾ। ਬਾਬਲਾ ਮੇਰੀ ਡੋਲੀ ਨੂੰ ਚਾਵਣ ਕਹਾਰ ਆਏ ਨੀ। ਬਾਬਲਾ ਮੇਰੀ ਡੋਲੀ ਨੂੰ ਚਾਵਣ ਕਹਾਰ ਆਏ ਨੀ। ਬਾਬਲਾ ਦੱਸ ਜ਼ਰਾ ਕੀ ਅਣਹੋਣੀ ਹੋਈ ਵੇ। ਮੇਰੇ ਸਿਰੋਂ ਫੁਲਕਾਰੀ ਉੱਡੀ ਆ ਗਈ ਲੋਈ ਵੇ। ਰੰਗਲੀ ਮਹਿੰਦੀ ਕੀ ਆਖੇ, ਕਲੀਰਾ ਚੂੜੇ ਸੰਗ ਰੋਵੇ। ਕੰਤ ਬਿਨਾ ਮੈਨੂੰ ਨਾ ਇਹ ਸ਼ਿੰਗਾਰ ਸੋਂਦੇ। ਕੰਧ ਲਾਗੇ ਖੜਾ ਮਾਂਝ ਆਇਆ, ਜਾਪਦਾ ਸੋਚੀ ਪਿਆ। ਕੰਧੋਲੀ ਓਹਲਿਓ ਸੁਣਨ ਮਾਂ ਦੀਆਂ ਸਿਸਕੀਆਂ। ਮੇਰੀ ਵਰੀ ਵਿੱਚ ਆਇਆ ਹੰਝੂਆਂ ਦਾ ਸ਼ਗਨ। ਦੀਦੇ ਮੇਰੇ ਰੋ ਰੋ ਹੋਏ ਮੁਹਾਲ ਬਾਬਲਾ। ਬਾਬਲਾ ਮੇਰੀ ਡੋਲੀ ਨੂੰ ਚਾਵਣ ਕਹਾਰ ਆਏ ਨੀ। ਬਾਬਲਾ ਮੇਰੀ ਡੋਲੀ ਨੂੰ ਚਾਵਣ ਕਹਾਰ ਆਏ ਨੀ। ਧੰਨਵਾਦ। ਅਗਲੀ ਕਵਿਤਾ ਹੈ ਪ੍ਰੇਰਨਾ। ਬਚਪਨ ਵਿੱਚ ਸੁਣੀਆਂ ਸਨ ਉਸਨੇ ਮਾਂ ਪਾਸੋਂ ਕਥਾ ਕਹਾਣੀਆਂ।
ਬਚਪਨ ਵਿੱਚ ਸੁਣੀਆਂ ਸਨ ਉਸਨੇ ਮਾਂ ਪਾਸੋਂ ਕਥਾ ਕਹਾਣੀਆਂ ਮਹਾਨ ਔਰਤਾਂ ਦੀਆਂ। ਜਾਣ ਕੇ ਮਰੀਅਮ ਬਾਰੇ ਉਹਨੇ ਮਾਂ ਨੂੰ ਆਖਿਆ ਸੀ, ਮਾਂ ਮੈਂ ਮਰੀਅਮ ਬਣਾਂਗੀ। ਤਦ ਮਾਂ ਨੇ ਸੀ ਚੁੱਪੀ ਸਾਧ ਲਈ। ਹਾਲਾਤ ਦੀਆਂ ਚਪੇੜਾਂ ਉਹਦੇ ਮੂੰਹ 'ਤੇ ਨਿਸ਼ਾਨ ਪਾ ਗਈਆਂ। ਉਹ ਚੀਕਦੀ ਰਹੀ ਤੇ ਉਹਦੀਆਂ ਚੀਕਾਂ ਕੰਧਾਂ ਨਾਲ ਵੱਜ-ਵੱਜ ਵਾਪਸ ਉਹਦੇ ਕੰਨਾਂ ਤੀਕ ਹੀ ਅੱਪੜੀਆਂ। ਤਦ ਉਸਨੂੰ ਮਾਂ ਦੀ ਸੁਣਾਈ ਦ੍ਰੋਪਦੀ ਦੀ ਕਥਾ ਯਾਦ ਆਈ। ਆਏਗਾ ਕੋਈ ਕ੍ਰਿਸ਼ਨ ਤੇ ਢੱਕ ਲਏਗਾ ਉਸਦਾ ਨੰਗੇਸ। ਸੀਤਾ ਦੀ ਅਗਨ ਪ੍ਰੀਖਿਆ ਯਾਦ ਆਈ। ਤਦ ਉਹ ਹੋ ਗਈ ਤਿਆਰ ਸੀਤਾ ਬਣਨ ਲਈ, ਅੱਗ ਸੰਗ ਅੱਗ ਹੋਣ ਲਈ। ਮਖੌਟੇ ਪਹਿਨੀ ਕਿੰਨੇ ਹੀ ਰਾਮ ਖੜੇ ਹੋ ਗਏ ਸਿਰਫ ਅਗਨ ਪ੍ਰੀਖਿਆ ਲਈ। ਕੋਈ ਕ੍ਰਿਸ਼ਨ ਦਾ ਰੂਪ ਬਣ ਨਗਨਤਾ ਨੂੰ ਕੱਜਣ ਲਈ ਅੱਗੇ ਨਾ ਆ ਸਕਿਆ। ਫਿਰ ਉਸਨੂੰ ਮਾਂ ਦੀਆਂ ਸੁਣਾਈਆਂ ਕਥਾਵਾਂ ਵਿੱਚੋਂ ਲਕਸ਼ਮੀ ਬਾਈ, ਮਾਈ ਭਾਗੋ ਯਾਦ ਆਈਆਂ। ਮਰੀਅਮ ਬਣਨ ਦਾ ਸੁਪਨਾ ਦੇਖਦੀ ਨੇ ਦ੍ਰੋਪਦੀ ਤੇ ਸੀਤਾ ਦੇ ਸੁਪਨੇ ਵਿੱਚੋਂ ਕੀ ਖਟਿਆ। ਅੰਤਰ ਆਤਮਾ ਨੇ ਵੰਗਾਰਿਆ ਲਕਸ਼ਮੀ ਬਾਈ ਤੇ ਮਾਈ ਭਾਗੋ ਦੀ ਸ਼ਕਤੀ ਨੇ ਆਤਮ ਰੱਖਿਆ ਲਈ ਤਲਵਾਰ ਚੁੱਕਣ ਲਈ ਲਲਕਾਰਿਆ। ਹੁਣ ਉਹ ਮਾਂ ਦੀਆਂ ਸੁਣਾਈਆਂ ਕਥਾਵਾਂ ਵਿਚਲੀਆਂ ਔਰਤਾਂ ਦੀ ਥਾਂ ਸੁਪਨਾ ਦੇਖਦੀ ਹੈ ਇੱਕ ਨਵੀਂ ਸ਼ਕਤੀ ਬਣ ਹੋਰਨਾਂ ਔਰਤਾਂ ਲਈ ਪ੍ਰੇਰਨਾ ਸਰੋਤ ਬਣਨ ਦਾ। ਹੁਣ ਉਹ ਮਾਂ ਦੀਆਂ ਸੁਣਾਈਆਂ ਕਥਾਵਾਂ ਵਿਚਲੀਆਂ ਔਰਤਾਂ ਦੀ ਥਾਂ ਸੁਪਨਾ ਵੇਖਦੀ ਹੈ ਇੱਕ ਨਵੀਂ ਸ਼ਕਤੀ ਬਣ ਹੋਰਨਾਂ ਔਰਤਾਂ ਲਈ ਪ੍ਰੇਰਨਾ ਸਰੋਤ ਬਣਨ ਦਾ। ਧੰਨਵਾਦ। ਅਗਲੀ ਕਵਿਤਾ ਹੈ ਬਦ ਚਲਨ। ਉਸਦਾ ਨਾਮ ਬਸੰਤੀ ਤੋਂ ਬਦ ਚਲਨ ਹੋ ਗਿਆ। ਇਹ ਨਾਂ ਉਸਨੂੰ ਉਸ ਲਾਲੇ ਨੇ ਦਿੱਤਾ ਜਿਸ ਦੀਆਂ ਅੱਖਾਂ ਵਿੱਚ ਮਲੀਨਤਾ ਵੇਖ ਭੁੱਖ ਆਈ ਸੀ ਮੁੱਠੀ ਭਰ ਮਿਰਚਾਂ। ਹੁਣ ਲਾਲਾ ਆਖਦਾ ਹੈ ਸਾਰਾ ਦਿਨ ਘਰੋਂ ਬਾਹਰ ਰਹਿੰਦੀ ਹੈ, ਇਹ ਬਦਚਲਨ ਹੈ, ਇਹਨੂੰ ਗਲੀ ਚੋਂ ਕੱਢੋ। ਕੋਈ ਲਾਲੇ ਨੂੰ ਸਵਾਲ ਨਹੀਂ ਕਰਦਾ, ਉਹਦੀ ਧੀ ਵੀ ਸਾਰਾ ਦਿਨ ਘਰੋਂ ਬਾਹਰ ਰਹਿੰਦੀ ਹੈ। ਗਲੀ ਦੀਆਂ ਹੋਰ ਔਰਤਾਂ ਮਿਸਿਜ਼ ਅਗਰਵਾਲ, ਸ਼ਰਮਾ, ਕਟਾਰੀਆ ਤੇ ਮਿਸਟਰ ਕਾਲੋਂ ਦੀ ਧੀ ਵੀ ਰਹਿੰਦੀਆਂ ਨੇ ਘਰੋਂ ਬਾਹਰ ਸਾਰਾ ਦਿਨ। ਜੇ ਵਿਧਵਾ ਬਸੰਤੀ ਹੋਟਲ ਵਿੱਚ ਰਾਤ ਤੀਕ ਝੂਠੇ ਬਰਤਨ ਮਾਂਜ, ਝੂਠ ਇਕੱਠੀ ਕਰ, ਆਪਣੇ ਬੱਚਿਆਂ ਦਾ ਢਿੱਡ ਭਰੇ, ਤਾਂ ਉਹ ਬਦਚਲਨ ਅਖਵਾਉਂਦੀ ਹੈ। ਜੇ ਵਿਧਵਾ ਬਸੰਤੀ ਹੋਟਲ ਵਿੱਚ ਰਾਤ ਤੀਕ ਝੂਠੇ ਬਰਤਨ ਮਾਂਜ, ਝੂਠ ਇਕੱਠੀ ਕਰ, ਆਪਣੇ ਬੱਚਿਆਂ ਦਾ ਢਿੱਡ ਭਰੇ, ਤਾਂ ਉਹ ਬਦਚਲਨ ਅਖਵਾਉਂਦੀ ਹੈ। ਅਗਲੀ ਕਵਿਤਾ ਹੈ ਹਵਾੜ। ਸੁਹਾਗ ਸੇਜ 'ਤੇ ਬੈਠਿਆਂ ਜਦ ਉਹ ਮੇਰੇ ਨੇੜੇ ਹੋਇਆ ਸੀ, ਉਹਦੇ ਮੂੰਹੋਂ ਆਉਂਦੀ ਸ਼ਰਾਬ ਦੀ ਹਵਾੜ ਨੂੰ ਮੈਂ ਜਰ ਨਾ ਸਕੀ। ਤਿਲ ਮਿਲਾਉਂਦਿਆਂ ਮੇਰੇ ਮੂੰਹੋਂ ਨਿਕਲਿਆ, ਆਹ ਹਵਾੜ ਮੈਨੂੰ ਚੰਗੀ ਨਹੀਂ ਲੱਗਦੀ। ਤਿਲ ਮਿਲਾਉਂਦਿਆਂ ਮੇਰੇ ਮੂੰਹੋਂ ਨਿਕਲਿਆ, ਆਹ ਹਵਾੜ ਮੈਨੂੰ ਚੰਗੀ ਨਹੀਂ ਲੱਗਦੀ। ਅੱਛਾ, ਉਸ ਆਖਿਆ ਤੇ ਮੁੜ ਕਿੰਨਾ ਚਿਰ ਮੇਰੀਆਂ ਬੁੱਲੀਆਂ ਨੂੰ ਟੁੱਕਦਾ ਰਿਹਾ। ਮੈਂ ਬੇਵੱਸ ਤਰਲੋ ਮੱਛੀ ਹੁੰਦੀ ਰਹੀ। ਤਦ ਮੈਨੂੰ ਪਰਾਂ ਝਟਕਦਿਆਂ ਬੋਲਿਆ, ਹੁਣ ਦੱਸ ਆਉਂਦੀ ਏ ਹਵਾੜ। ਮੈਂ ਬੇਵੱਸ ਤਰਲੋ ਮੱਛੀ ਹੁੰਦੀ ਰਹੀ। ਤਦ ਮੈਨੂੰ ਪਰਾਂ ਝਟਕਦਿਆਂ ਬੋਲਿਆ, ਹੁਣ ਦੱਸ ਆਉਂਦੀ ਏ ਹਵਾੜ। ਸੱਚ, ਉਸ ਦਿਨ ਤੋਂ ਬਾਅਦ ਉਸਦੀ ਹਵਾੜ 'ਚ ਮੈਂ ਖੁਦ ਹਵਾੜ ਹੋ ਗਈ। ਸੱਚ,
ਉਸ ਦਿਨ ਤੋਂ ਬਾਅਦ ਉਸ ਦੀ ਹਵਾੜ 'ਚ ਮੈਂ ਖੁਦ ਹਵਾੜ ਹੋ ਗਈ। ਧੰਨਵਾਦ। ਅਗਨ ਪ੍ਰੀਖਿਆ ਪਹਿਲੀ। ਹੇ ਮਾਂ, ਅੱਜ ਮੇਰਾ ਰਾਮ ਮੈਥੋਂ ਅਗਨ ਪ੍ਰੀਖਿਆ ਮੰਗਦਾ ਹੈ। ਕਿੰਜ ਦੇਵਾਂ ਮਾਂ ਮੈਂ ਇਹ ਪ੍ਰੀਖਿਆ। ਮੈਂ ਡਰਦੀ ਨਹੀਂ ਇਸ ਪਰਖ ਤੋਂ, ਅਗਨ ਪ੍ਰੀਖਿਆ ਤੋਂ। ਪਰ ਮਾਂ, ਮੈਂ ਕਦ ਤੀਕ ਸਬੂਤ ਦਿੰਦੀ ਰਹਾਂਗੀ ਆਪਣੀ ਸੱਚਾਈ ਦਾ। ਮੈਂ ਡਰਦੀ ਨਹੀਂ ਇਸ ਪਰਖ ਤੋਂ, ਅਗਨ ਪ੍ਰੀਖਿਆ ਤੋਂ। ਪਰ ਮਾਂ, ਮੈਂ ਕਦ ਤੀਕ ਸਬੂਤ ਦਿੰਦੀ ਰਹਾਂਗੀ ਆਪਣੀ ਸੱਚਾਈ ਦਾ। ਧੰਨਵਾਦ। ਅਗਨ ਪ੍ਰੀਖਿਆ 2। ਰਾਮ ਨੇ ਸੀਤਾ ਤੋਂ ਲਈ ਸੀ ਪਵਿੱਤਰਤਾ ਦੀ ਅਗਨ ਪ੍ਰੀਖਿਆ। ਅੱਜ ਆਦਮੀ ਵੀ ਕਪਟੀ ਹੈ। ਅੱਜ ਵੀ ਸੀਤਾ ਤੋਂ ਅਗਨ ਪ੍ਰੀਖਿਆ ਮੰਗਦਾ। ਅੱਜ ਦੀ ਸੀਤਾ ਨੂੰ ਤਿਆਰ ਰਹਿਣਾ ਚਾਹੀਦਾ ਹੈ ਅਗਨ ਪ੍ਰੀਖਿਆ ਲਈ। ਪਰ ਸੀਤਾ ਪ੍ਰੀਖਿਆ ਦੇਣ ਤੋਂ ਪਹਿਲਾਂ ਅੱਜ ਦੇ ਰਾਮ ਨੂੰ ਆਪਣੇ ਬਰਾਬਰ ਕਟਹਿਰੇ ਵਿੱਚ ਖੜਾ ਕਰੇ ਤੇ ਉਸਨੂੰ ਆਖੇ, ਆ ਜਾ, ਦੋਵੇਂ ਦੇਈਏ ਪ੍ਰੀਖਿਆ ਇੱਕ ਦੂਜੇ ਨੂੰ। ਸੀਤਾ ਕੋਹਾਂ ਮੀਲ ਚੱਲ ਪਏਗੀ ਅੰਗਿਆਰਾਂ ਤੇ। ਸੀਤਾ ਤੋਂ ਅਗਨ ਪ੍ਰੀਖਿਆ ਲੈਣ ਵਾਲਾ ਕੀ ਆਪ ਇੱਕ ਕਦਮ ਵੀ ਪੁੱਟ ਸਕੇਗਾ? ਸੀਤਾ ਤੋਂ ਅਗਨ ਪ੍ਰੀਖਿਆ ਲੈਣ ਵਾਲਾ ਕੀ ਆਪ ਇੱਕ ਕਦਮ ਵੀ ਪੁੱਟ ਸਕੇਗਾ? ਧੰਨਵਾਦ। ਅਗਲੀ ਕਵਿਤਾ ਲਛਮਣ ਰੇਖਾ। ਇਹ ਸੀਤਾ ਤੇਰੇ ਲਈ ਅੱਜ ਵੀ ਲਛਮਣ ਰੇਖਾ ਹੈ, ਜਿਸ ਨੂੰ ਪਾਰ ਕਰਕੇ ਤੂੰ ਨਹੀਂ ਕਰ ਸਕਦੀ ਆਪਣੀ ਆਜ਼ਾਦੀ ਦਾ ਐਲਾਨ। ਜੋ ਤੇਰੇ ਸੁਪਨੇ ਲਛਮਣ ਰੇਖਾ ਪਾਰ ਕਰਕੇ ਹੋ ਸਕਦੇ ਹਨ ਪੂਰੇ, ਉਹ ਤੇਰੇ ਸੀਨੇ ਅੰਦਰ ਦਫਨ ਹੋਏ ਪਏ ਹਨ। ਇਹ ਰੇਖਾ ਖਿੱਚਣ ਵਾਲੇ ਤੇਰੇ ਆਪਣੇ ਹਨ, ਜੋ ਨਹੀਂ ਚਾਹੁੰਦੇ ਕਿ ਤੂੰ ਆਪਣੀ ਮਰਜ਼ੀ ਦੀ ਮਾਲਿਕ ਆਪ ਬਣੇ। ਉਹੀ ਤੇਰੇ ਲਈ ਰਾਵਣ ਆਪ ਬੁਲਾਉਣਗੇ। ਹੁਣ ਰਾਵਣ ਨੂੰ ਭੇਸ ਵਟਾ ਕੇ ਆਉਣ ਦੀ ਲੋੜ ਨਹੀਂ। ਇੱਕ ਤੇਰੀ ਹੀ ਮਰਜ਼ੀ ਨਹੀਂ ਹੋਣੀ ਤੇ ਬਾਕੀ ਸਭ ਦੀ ਸਹਿਮਤੀ ਨਾਲ ਤੂੰ ਰਾਵਣ ਦੇ ਰੱਥ ਵਿੱਚ ਸਵਾਰ ਹੋ ਜਾਏਂਗੀ। ਲੈ ਜਾਏਗਾ ਰਾਵਣ ਆਪਣੀ ਸੋਨੇ ਦੀ ਲੰਕਾ, ਜਿੱਥੇ ਤੂੰ ਅਸ਼ੋਕ ਵਾਟਿਕਾ ਪਾਲੇਂਗੀ। ਪਰ ਰਾਵਣ ਤਾਂ ਤੈਨੂੰ ਸੋਨੇ ਦੀ ਲੰਕਾ ਵਿੱਚ ਸੋਨੇ ਦੇ ਪਲੰਘ ਤੇ ਮਖਮਲੀ ਸੇਜ ਤੇ ਬਿਠਾਏਗਾ। ਨਹੀਂ ਲਗਾਏਗਾ ਰਾਵਣ ਤੇਰੀ ਸਹਿਮਤੀ ਦੀ ਮੋਹਰ। ਜੇ ਤੂੰ ਚਾਹੁੰਦੀ ਏ ਰਾਮ ਤੈਨੂੰ ਮਿਲੇ, ਤਾਂ ਲਛਮਣ ਰੇਖਾ ਦੇ ਅੰਦਰ ਰਹਿ ਕੇ ਆਪਣੇ ਸੁਪਨਿਆਂ ਦੀ ਡੋਰ ਟੁੱਟਣ ਨਾ ਦੇ। ਆਪਣੇ ਖੰਭਾਂ ਨੂੰ ਫੈਲਾ ਤੇ ਲਛਮਣ ਰੇਖਾ ਵਾਹੁਣ ਵਾਲਿਆਂ ਨੂੰ ਦੱਸ, ਤੂੰ ਵੀ ਇਨਸਾਨ ਹੈ ਤੇ ਇਨਸਾਨ ਦੇ ਰੂਪ ਵਿੱਚ ਔਰਤ। ਆਜ਼ਾਦੀ ਤੇ ਮਨਮਰਜ਼ੀ ਦਾ ਹੱਕ ਤੇਰਾ ਵੀ ਹੈ। ਜੇ ਤੂੰ ਆਪਣੇ ਹੱਕ ਲਈ ਅੱਗੇ ਨਹੀਂ ਆਵੇਂਗੀ, ਤਾਂ ਕੋਈ ਵੀ ਰਾਵਣ ਜਾਂ ਕੌਰਵ ਭਰਾ ਦੇ ਭੇਸ 'ਚ ਤੇਰਾ ਚੀਰ ਹਰਨ ਕਰਨ ਲਈ ਤਿਆਰ ਬਰ ਤਿਆਰ ਖੜੇ ਹੋਣਗੇ। ਜੇ ਤੂੰ ਆਪਣੇ ਹੱਕ ਲਈ ਅੱਗੇ ਨਹੀਂ ਆਏਂਗੀ, ਤਾਂ ਕੋਈ ਵੀ ਰਾਵਣ ਜਾਂ ਕੌਰਵ ਭਰਾ ਦੇ ਵੇਸ 'ਚ ਤੇਰਾ ਚੀਰ ਹਰਨ ਕਰਨ ਲਈ ਤਿਆਰ ਬਰ ਤਿਆਰ ਖੜੇ ਹੋਣਗੇ। ਧੰਨਵਾਦ। ਅਗਲੀ ਕਵਿਤਾ ਹੈ ਹੈਵਾਨੀਅਤ। ਮੈਂ ਜਦੋਂ ਝਪਟਿਆ ਤੇਰੇ ਤੇ ਖੂੰਖਾਰ ਬਣ ਝਪਟਿਆ। ਮੈਂ ਜਦੋਂ ਝਪਟਿਆ ਤੇਰੇ ਤੇ ਖੂੰਖਾਰ ਬਣ ਝਪਟਿਆ। ਤੈਨੂੰ ਨੰਗਿਆਂ ਕਰ ਤੇਰਾ ਅੰਗ ਅੰਗ ਨੋਚਿਆ ਤੇ ਦਿੱਤਾ ਹੈ ਆਪਣੀ ਮਰਦਾਨਗੀ ਦਾ ਸਬੂਤ। ਤੇ ਹੁਣ ਮੈਂ ਮਾਤ ਪਾ ਦਿੱਤੀ ਆਪਣੀ ਮਰਦਾਨਗੀ ਨੂੰ ਵੀ। ਹੁਣ ਮੈਂ ਚੱਲਦਾ ਹਾਂ
ਆਪਣੇ ਨਾਲ ਲਸ਼ਕਰ ਲੈ। ਮੈਂ ਤੇਰੇ ਨਾਲ ਰੱਜ ਕੇ ਖੇਡਦਾ ਹਾਂ ਤੇ ਮੁੜ ਲਸ਼ਕਰ ਨੂੰ ਤੇਰੇ ਨਾਲ ਖੇਡਦੇ ਵੇਖਦਾ ਹਾਂ। ਤੇਰੇ ਨਾਲ ਖੇਡਦਿਆਂ ਵੇਖ ਤੇਰੀ ਮਾਯੂਸੀ ਤੇ ਆਪਣੀ ਮਰਦਾਨਗੀ ਤੇ ਠਹਾਕੇ ਮਾਰ ਹੱਸਦਾ ਹਾਂ। ਮੁੱਛਾਂ ਨੂੰ ਵੱਟ ਦਿੰਦਾ ਹਾਂ, ਤੇਰੇ ਤਰਲਿਆਂ ਦਾ ਮੁੱਲ ਤਾਰਦਾ ਹਾਂ। ਕਿਵੇਂ ਭਲਾ? ਤੇਰੇ ਅੰਦਰਲੇ ਅਭੋਲ ਅੰਗਾਂ ਦੀ ਛਾਣ ਪੁਣ ਕਰਕੇ ਤੇ ਦਿੰਦਾ ਹਾਂ ਆਪਣੀ ਹੈਵਾਨੀਅਤ ਦਾ ਸਬੂਤ। ਤੇਰੇ ਅੰਦਰਲੇ ਅਭੋਲ ਅੰਗਾਂ ਦੀ ਛਾਣ ਪੁਣ ਕਰਕੇ ਤੇ ਦਿੰਦਾ ਹਾਂ ਆਪਣੀ ਹੈਵਾਨੀਅਤ ਦਾ ਸਬੂਤ। ਧੰਨਵਾਦ। ਅਗਲੀ ਕਵਿਤਾ ਹੈ ਮੁਮਤਾਜ਼। ਚਾਹੁੰਦਾ ਹੈ ਉਹ ਵੀ ਆਪਣੀ ਮੁਮਤਾਜ਼ ਦੀ ਯਾਦ ਵਿੱਚ ਤਾਜ ਮਹਿਲ ਬਣਵਾਵੇ। ਚਾਹੁੰਦਾ ਹੈ ਉਹ ਵੀ ਆਪਣੀ ਮੁਮਤਾਜ਼ ਦੀ ਯਾਦ ਵਿੱਚ ਤਾਜ ਮਹਿਲ ਬਣਵਾਵੇ, ਜਿਸ ਦੀ ਨੀਂਹ ਉਹ ਮਲੀਨਤਾ ਦੀ ਹਿੱਕ ਤੇ ਧਰਨੀ ਚਾਹੁੰਦਾ ਹੈ। ਹਾਲਾਤ ਦੇ ਕਾਲੇ ਸੰਗਮਰਮਰ ਨੂੰ ਮਜਬੂਰੀਆਂ ਦੇ ਹੰਝੂਆਂ ਨਾਲ ਚਮਕਾਵੇ। ਆਪਣੀ ਮੁਮਤਾਜ਼ ਦੇ ਨਿਉਂਦਰਾਂ ਨਾਲ ਛਿੱਲੇ ਬਦਨ ਨੂੰ ਕਬਰ ਤੇ ਲਿਟਾਉਣ ਤੋਂ ਪਹਿਲਾਂ ਅੱਲੇ ਜ਼ਖਮਾਂ ਤੇ ਬਾਜ਼ਾਂ ਦੇ ਹਾੜਿਆਂ ਭਰੇ ਹੰਝੂ ਨਿਚੋੜੇ। ਮੁਮਤਾਜ਼ ਦੀ ਕਬਰ ਉੱਤੇ ਪਾਉਣ ਵਾਲੀ ਚਾਦਰ ਨੂੰ ਬਾਜ਼ਾਂ ਦੀ ਰੱਤ 'ਚ ਰੰਗੇ ਤੇ ਜਦ ਤਾਜ ਤਿਆਰ ਹੋ ਜਾਵੇ ਤਾਂ ਅਪੰਗ ਕਰ ਦੇਵੇ ਉਹਨਾਂ ਬਾਜ਼ਾਂ ਨੂੰ, ਤਾਂ ਜੋ ਮੁੜ ਤਾਜ ਉਸਾਰਨ ਦੀ ਨੌਬਤ ਨਾ ਆਵੇ। ਤੇ ਜਦ ਤਾਜ ਤਿਆਰ ਹੋ ਜਾਵੇ ਤਾਂ ਅਪੰਗ ਕਰ ਦੇਵੇ ਉਹਨਾਂ ਬਾਜ਼ਾਂ ਨੂੰ, ਤਾਂ ਜੋ ਮੁੜ ਤਾਜ ਉਸਾਰਨ ਦੀ ਨੌਬਤ ਨਾ ਆਵੇ। ਧੰਨਵਾਦ। ਅਗਲੀ ਕਵਿਤਾ ਕਿਉਂ ਅੱਜ। ਕਿਉਂ ਅੱਜ ਨਾ ਮੈਥੋਂ ਚਰਖੇ ਤੰਦ ਪਵੇ, ਨਾ ਪੈਂਦਾ ਸੂਈ ਧਾਗਾ। ਕਿਉਂ ਅੱਜ ਨਾ ਮੈਥੋਂ ਚਰਖੇ ਤੰਦ ਪਵੇ, ਨਾ ਪੈਂਦਾ ਸੂਈ ਧਾਗਾ। ਚੁੱਲ੍ਹੇ ਨਾ ਪਵੇ ਅੱਗ, ਫਿਰ ਵੀ ਪਤਾ ਨਹੀਂ ਕਿਸ ਧੂੰਏਂ ਨਾਲ ਧੁਆਂਖੀਆਂ ਗਈਆਂ ਮੇਰੀਆਂ ਅੱਖਾਂ। ਪਾਏ ਹੋਣਗੇ ਉਸ ਕਰਮਾਂ ਜਾਈ ਕਸੀਦੇ ਉੱਤੇ ਸੂਹੇ ਫੁੱਲ ਗੁਲਾਬ ਦੇ, ਲਾਏ ਹੋਣਗੇ ਚੁੰਨੀਆਂ ਨੂੰ ਗੋਟੇ ਪੱਖੀਆਂ ਨੂੰ ਘੁੰਗਰੂ। ਲਾਏ ਹੋਣਗੇ ਚੁੰਨੀਆਂ ਨੂੰ ਗੋਟੇ ਪੱਖੀਆਂ ਨੂੰ ਘੁੰਗਰੂ। ਕੱਤੇ ਹੋਣਗੇ ਚਾਵਾਂ ਨਾਲ ਤੰਦ, ਪਾਈਆਂ ਹੋਣਗੀਆਂ ਦਰੀਆਂ ਤੇ ਘੁੱਗੀਆਂ ਮੋਰਾਂ ਦੀਆਂ ਡਾਰਾਂ। ਕਿੰਨੀ ਹੀ ਮਨ ਵਿੱਚ ਉੱਠਦੇ ਅਭੋਲ ਵਲਵਲਿਆਂ ਨੂੰ ਸੰਭਾਲ ਕੇ ਰੱਖਿਆ ਹੋਣਾ। ਹਵਸ ਦੀ ਅੱਗ ਨੇ ਭੰਨ ਦਿੱਤੀਆਂ ਕੁਆਰੀਆਂ ਚੂੜੀਆਂ। ਹਵਸ ਦੀ ਅੱਗ ਨੇ ਭੰਨ ਦਿੱਤੀਆਂ ਕੁਆਰੀਆਂ ਚੂੜੀਆਂ। ਟੀਵੀ ਦੀਆਂ ਸਕਰੀਨਾਂ ਤੇ ਅਖਬਾਰਾਂ ਦੇ ਮੁੱਖ ਪੰਨਿਆਂ ਤੇ ਖੌਫਨਾਕ ਤਸਵੀਰ ਰਤ ਵਿੱਚ ਭਿੱਜੀ। ਪਲਾਂ ਵਿੱਚ ਉੱਡ ਗਈਆਂ ਚਾਵਾਂ, ਸੱਧਰਾਂ, ਸੁਪਨਿਆਂ ਦੀਆਂ ਡਾਰਾਂ। ਕਿਸੇ ਸੰਦੂਕ ਦੀ ਨੁੱਕਰੇ ਸਾਂਭੇ ਗਏ ਕਸੀਦੇ, ਦਰੀਆਂ, ਗੋਟੇ। ਚੁੱਪ ਹੋ ਗਏ ਪੱਖੀਆਂ ਨਾਲ ਖਣਕਦੇ ਘੁੰਗਰੂ। ਕਿਹੜੀ ਸਜ਼ਾ ਮੋੜੇਗੀ ਉਹਦੇ ਜਜ਼ਬਿਆਂ ਨੂੰ, ਕਿਹੜੀ ਸਜ਼ਾ ਮੋੜੇਗੀ ਉਹਦੇ ਜਜ਼ਬਿਆਂ ਨੂੰ। ਧੰਨਵਾਦ। ਅਗਲੀ ਕਵਿਤਾ ਹੈ ਪਿੰਜਰੇ। ਮੈਂ ਮਾਂ ਨੂੰ ਕਿਹਾ, ਮਾਂ ਆਜ਼ਾਦੀ ਕੀ ਹੁੰਦੀ ਹੈ। ਮੈਂ ਮਾਂ ਨੂੰ ਕਿਹਾ, ਮਾਂ ਆਜ਼ਾਦੀ ਕੀ ਹੁੰਦੀ ਹੈ। ਸੀਨਿਓਂ ਹੌਕਾ ਭਰ ਮਾਂ ਬੋਲੀ, ਕੁੜੀਆਂ ਤੇ ਚਿੜੀਆਂ ਨੂੰ ਆਜ਼ਾਦੀ ਬਾਰੇ ਪੁੱਛਣ ਦੀ ਕੀ ਲੋੜ ਹੈ। ਜਿਨ੍ਹਾਂ ਦੇ ਪਿੰਜਰਿਆਂ ਤੇ ਜਿੰਦਰਿਆਂ ਦੇ ਪਹਿਰੇ ਹੋਣ, ਉਹਨਾਂ ਦੀਆਂ ਪੈੜਾਂ ਤੇ ਤਾਂ ਤੜਪ ਦੇ ਨਿਸ਼ਾਨ ਹੀ ਹੋ ਸਕਦੇ ਨੇ। ਜਿਨ੍ਹਾਂ ਦੇ ਪਿੰਜਰਿਆਂ ਤੇ
ਜਿੰਦਰਿਆਂ ਦੇ ਪਹਿਰੇ ਹੋਣ ਉਹਨਾਂ ਦੀਆਂ ਪੈੜਾਂ 'ਤੇ ਤਾਂ ਤੜਪ ਦੇ ਨਿਸ਼ਾਨ ਹੀ ਹੋ ਸਕਦੇ ਹਨ। ਧੰਨਵਾਦ। ਕਵਿਤਾ ਹੈ ਹੋਂਦ। ਨੰਬਰ 1। ਉਹ ਆਵੇ 'ਚ ਪਾ ਪਾ ਕੇ ਮੈਨੂੰ ਪਰਖਦਾ ਰਿਹਾ। ਉਹ ਆਵੇ 'ਚ ਪਾ ਪਾ ਕੇ ਮੈਨੂੰ ਪਰਖਦਾ ਰਿਹਾ ਤੇ ਮੇਰੀ ਹੋਂਦ ਹੋਰ ਪਕੇਰੀ ਹੁੰਦੀ ਗਈ। ਹੁਣ ਮੈਨੂੰ ਤੋੜਨਾ ਚਾਹੁੰਦਾ ਤੇ ਇਹ ਉਸਦੇ ਵੱਸ ਦੀ ਗੱਲ ਨਹੀਂ ਰਹੀ। ਹੁਣ ਉਹ ਮੈਨੂੰ ਤੋੜਨਾ ਚਾਹੁੰਦਾ ਤੇ ਇਹ ਉਸਦੇ ਵੱਸ ਦੀ ਗੱਲ ਨਹੀਂ ਰਹੀ। ਧੰਨਵਾਦ। ਅਗਲੀ ਕਵਿਤਾ ਵੀ ਹੋਂਦ ਹੈ। ਨੰਬਰ 2। ਤੂੰ ਸੋਚਦਾ ਮੈਂ ਤੇਰੇ ਸਾਹਮਣੇ ਭਿੱਜੀ ਬਿੱਲੀ ਬਣ ਕੇ ਰਹਾਂ। ਤੂੰ ਸੋਚਦਾ ਮੈਂ ਤੇਰੇ ਸਾਹਮਣੇ ਭਿੱਜੀ ਬਿੱਲੀ ਬਣ ਕੇ ਰਹਾਂ। ਜਦ ਤੇਰਾ ਜੀ ਚਾਹਵੇ ਤੂੰ ਮੈਨੂੰ ਪੁਚਕਾਰੇ ਤੇ ਮੁੜ ਦਬਕਾ ਮਾਰ ਦਬਲ ਦੇਵੇਂ। ਇਹ ਤਾਂ ਹੁਣ ਮੈਂ ਸੋਚਣਾ। ਆਪਣੀ ਹੋਂਦ ਬਰਕਰਾਰ ਰੱਖਣ ਲਈ ਤੇਰੇ ਸਾਹਮਣੇ ਭਿੱਜੀ ਬਿੱਲੀ ਬਣਾ ਜਾਂ ਆਪਣੇ ਅੰਦਰ ਸ਼ੇਰਨੀ ਦਾ ਰੂਪ ਅਖਤਿਆਰ ਕਰਾਂ। ਆਪਣੀ ਹੋਂਦ ਬਰਕਰਾਰ ਰੱਖਣ ਲਈ ਤੇਰੇ ਸਾਹਮਣੇ ਭਿੱਜੀ ਬਿੱਲੀ ਬਣਾ ਜਾਂ ਆਪਣੇ ਅੰਦਰ ਸ਼ੇਰਨੀ ਦਾ ਰੂਪ ਅਖਤਿਆਰ ਕਰਾਂ। ਧੰਨਵਾਦ। ਅਗਲੀ ਕਵਿਤਾ ਵੀ ਹੈ ਹੋਂਦ। ਨੰਬਰ 3। ਦਾਦੀ ਕਹਿੰਦੀ ਤੂੰ ਵੀ ਸਿੱਖ ਲੈ ਆਪਣੀ ਮਾਂ ਵਾਂਗਰ ਕੱਤਣਾ ਤੁੰਬਣਾ। ਦਾਦੀ ਕਹਿੰਦੀ ਤੂੰ ਵੀ ਸਿੱਖ ਲੈ ਆਪਣੀ ਮਾਂ ਵਾਂਗਰ ਕੱਤਣਾ ਤੁੰਬਣਾ, ਪਰਦੇ ਵਿੱਚ ਰਹਿਣਾ, ਦੁੱਖਾਂ ਨੂੰ ਸਹਿਣਾ, ਮਰਦ ਅੱਗੇ ਕੂੰ ਨਹੀਂ ਕਰਨੀ, ਉਹਦੀ ਹਰ ਗੱਲ 'ਚ ਹਾਮੀ ਭਰਨੀ। ਪਰ ਮੇਰੇ ਮੇਚ ਨਾ ਬੈਠੀਆਂ ਦਾਦੀ ਦੀਆਂ ਨਸੀਹਤਾਂ ਪਰ ਮੇਰੇ ਮੇਚ ਨਾ ਬੈਠੀਆਂ ਦਾਦੀ ਦੀਆਂ ਨਸੀਹਤਾਂ ਮੈਨੂੰ ਨਾ ਆਇਆ ਮਾਂ ਵਾਂਗਰ ਆਪਣੇ ਹੰਝੂਆਂ ਦੀ ਅੱਗ ਵਿੱਚ ਧੁਖਦੇ ਰਹਿਣਾ। ਜਿੱਥੇ ਮਾਂ ਦੀਆਂ ਅਧਮੂਈਆਂ ਸੱਧਰਾਂ ਪੱਕਦੀਆਂ ਸੀ ਉਸ ਆਵੇ ਵਿੱਚ ਪੈਣਾ। ਮੈਂ ਤਾਂ ਸਿੱਖ ਗਈ ਆਪਣੀ ਹੋਂਦ ਨੂੰ ਬਰਕਰਾਰ ਰੱਖਣਾ, ਨਹੀਂ ਮਰਦ ਦੀ ਮਰਦਾਨਗੀ ਨੂੰ ਜ਼ਹਿਰ ਵਾਂਗ ਚੱਖਣਾ। ਮੈਂ ਤਾਂ ਸਿੱਖ ਗਈ ਆਪਣੀ ਹੋਂਦ ਨੂੰ ਬਰਕਰਾਰ ਰੱਖਣਾ, ਨਹੀਂ ਮਰਦ ਦੀ ਮਰਦਾਨਗੀ ਨੂੰ ਜ਼ਹਿਰ ਵਾਂਗ ਚੱਖਣਾ। ਧੰਨਵਾਦ। ਅਗਲੀ ਕਵਿਤਾ ਹੈ ਪਿਆਰ। ਮੈਨੂੰ ਜਿਸ ਦਿਨ ਪਿਆਰ ਦਾ ਅਹਿਸਾਸ ਹੋਇਆ, ਮੈਨੂੰ ਜਿਸ ਦਿਨ ਪਿਆਰ ਦਾ ਅਹਿਸਾਸ ਹੋਇਆ, ਪੁੱਛਿਆ ਮੈਂ ਸਿੱਧਾ ਜਾ ਮਾਂ ਕੋਲੋਂ, ਮਾਂ ਹੋਇਆ ਸੀ ਤੈਨੂੰ ਵੀ ਕਦੇ ਪਿਆਰ? ਅੱਗੋਂ ਮਾਂ ਮੈਨੂੰ ਝਿੜਕਦੀ ਬੋਲੀ ਦੜ ਵੱਟ ਲੈ, ਮੁੜ ਕੇ ਨਾ ਬੋਲੀ ਇਹ ਲਫ਼ਜ਼। ਅੱਗੋਂ ਮਾਂ ਮੈਨੂੰ ਝਿੜਕਦੀ ਬੋਲੀ ਦੜ ਵੱਟ ਲੈ, ਮੁੜ ਕੇ ਨਾ ਬੋਲੀ ਇਹ ਲਫ਼ਜ਼। ਕਿਉਂ? ਮਾਂ ਬੋਲੀ ਇਹ ਲਫ਼ਜ਼ ਸਿਰਫ ਮਰਦਾਂ ਦੇ ਹਿੱਸੇ ਆਇਆ ਹੈ। ਅਰਥਾਂ ਦਾ ਪਤਾ ਹੈ ਕਿ ਨਹੀਂ ਉਹਨੂੰ, ਪਰ ਮੁਹੱਬਤ ਸ਼ਬਦ ਦੀ ਆੜ 'ਚ ਮਧੋਲ ਸੁੱਟਦਾ ਹੈ ਸੱਧਰਾਂ ਨੂੰ, ਸੁਪਨਿਆਂ ਨੂੰ। ਤੇ ਇੱਕ ਦਿਨ ਦਿਲੋਂ ਦਿਮਾਗ 'ਚੋਂ ਮੁਕਾ ਦਿੰਦੀਆਂ ਨੇ ਕੁੜੀਆਂ ਮੁਹੱਬਤ ਲਫ਼ਜ਼ ਨੂੰ। ਵਿਆਹ ਮਗਰੋਂ ਪਤੀ 'ਚੋਂ ਲੱਭਣ ਦੀ ਕੋਸ਼ਿਸ਼ ਕਰਦੀਆਂ ਨੇ, ਆਖਰ ਸਮਝੌਤੇ ਵਿੱਚ ਦਫ਼ਨ ਕਰ ਦਿੰਦੀਆਂ ਨੇ ਮੁਹੱਬਤ। ਵਿਆਹ ਮਗਰੋਂ ਪਤੀ 'ਚੋਂ ਲੱਭਣ ਦੀ ਕੋਸ਼ਿਸ਼ ਕਰਦੀਆਂ ਨੇ, ਆਖਰ ਸਮਝੌਤੇ ਵਿੱਚ ਦਫ਼ਨ ਕਰ ਦਿੰਦੀਆਂ ਨੇ ਮੁਹੱਬਤ। ਧੰਨਵਾਦ। ਅਗਲੀ ਕਵਿਤਾ ਹੈ ਦੇਵੀ। ਮੰਦਿਰਾਂ ਵਿੱਚ ਜਾ ਕੇ ਪਤੀ ਪੂਜਦਾ ਹੈ ਦੇਵੀ ਨੂੰ, ਫੁੱਲ ਚੜ੍ਹਾਉਂਦਾ ਹੈ, ਅਰਾਧਨਾ ਕਰਦਾ ਹੈ, ਰਹਿਮ ਕਰੋ ਦੇਵੀ ਮਾਂ। ਪਰ
ਘਰ ਦੀ ਦੇਵੀ ਦੀ ਪੂਜਾ ਕਰਦਾ ਹੈ, ਗਾਲਾਂ ਚਪੇੜਾਂ ਜਿੱਲਤ ਤੋਮਤਾਂ ਨਾਲ ਦੇਵੀ ਦੇ ਮੂੰਹੋਂ ਨਿਕਲਦਾ ਹੈ, ਰਹਿਮ ਕਰੋ ਪਤੀ ਪਰਮੇਸ਼ਵਰ। ਪਰ ਘਰ ਦੀ ਦੇਵੀ ਦੀ ਪੂਜਾ ਕਰਦਾ ਹੈ, ਗਾਲਾਂ ਚਪੇੜਾਂ ਜਿੱਲਤ ਤੋਮਤਾਂ ਨਾਲ ਦੇਵੀ ਦੇ ਮੂੰਹੋਂ ਨਿਕਲਦਾ ਹੈ, ਰਹਿਮ ਕਰੋ ਪਤੀ ਪਰਮੇਸ਼ਵਰ। ਧੰਨਵਾਦ। ਅਗਲੀ ਕਵਿਤਾ ਲਾਜਵੰਤੀ। ਉਹ ਮੰਡੀਆਂ ਦਾ ਵਪਾਰੀ ਤੇ ਮੈਂ ਲਾਜਵੰਤੀ। ਉਹ ਮੰਡੀਆਂ ਦਾ ਵਪਾਰੀ ਤੇ ਮੈਂ ਲਾਜਵੰਤੀ, ਉਹ ਮੇਰੇ ਜਿਸਮ ਦੀ ਨੁਮਾਇਸ਼ ਲਗਾ ਕੇ ਆਖਦਾ ਹੈ, ਮੈਂ ਤਾਂ ਤੇਰੇ ਚੋਂ ਸਮਰਪਣ ਭਾਲਦਾ ਸੀ। ਮੇਰੇ ਜਿਸਮ ਦੀ ਨੁਮਾਇਸ਼ ਲਗਾ ਕੇ ਆਖਦਾ ਹੈ, ਮੈਂ ਤਾਂ ਤੇਰੇ ਚੋਂ ਸਮਰਪਣ ਭਾਲਦਾ ਸੀ। ਖਾਮੋਸ਼ ਲਾਜਵੰਤੀ ਕੀ ਆਖੇ। ਧੰਨਵਾਦ। ਕਵਿਤਾ ਹੈ ਨਸੀਹਤ। ਉਸ ਆ ਕੇ ਮੇਰਾ ਦੁੱਖ ਪੁੱਛਿਆ, ਮੈਂ ਪਲਾਂ ਵਿੱਚ ਸੁਣਾ ਗਮ, ਮਨ ਹੌਲਾ ਕਰ ਲਿਆ। ਉਸ ਆ ਕੇ ਮੇਰਾ ਦੁੱਖ ਪੁੱਛਿਆ, ਮੈਂ ਪਲਾਂ ਵਿੱਚ ਸੁਣਾ ਗਮ, ਮਨ ਹੌਲਾ ਕਰ ਲਿਆ। ਉਹਦੀ ਅੱਖੋਂ ਡਿੱਗਾ ਤੁਪਕਾ ਮੇਰੇ ਦਰਦ ਦਾ ਮਰਹਮ ਸੀ। ਦੂਜੀ ਵਾਰੀ ਜਦ ਮੈਂ ਆਪਣਾ ਦੁੱਖ ਦੱਸਣਾ ਚਾਹਿਆ, ਉਹਦਾ ਮੈਥੋਂ ਮੁੜਿਆ ਮੁੱਖ। ਮੈਨੂੰ ਆਪਣਾ ਦੁੱਖ ਖੁਦ ਜਰਨ ਦੀ ਨਸੀਹਤ ਸੀ। ਦੂਜੀ ਵਾਰੀ ਜਦ ਮੈਂ ਆਪਣਾ ਦੁੱਖ ਦੱਸਣਾ ਚਾਹਿਆ, ਉਸਦਾ ਮੈਥੋਂ ਮੁੜਿਆ ਮੁੱਖ। ਮੈਨੂੰ ਆਪਣਾ ਦੁੱਖ ਖੁਦ ਜਰਨ ਦੀ ਨਸੀਹਤ ਸੀ। ਧੰਨਵਾਦ। ਕਵਿਤਾ ਹੈ ਆਸ। ਮੈਂ ਜ਼ਿੰਦਗੀ ਦੀ ਰਾਹ ਤੇ ਖਲੋ ਕੇ ਦੂਰ ਤੀਕ ਤੈਨੂੰ ਤੱਕਿਆ ਸੀ। ਮੈਂ ਜ਼ਿੰਦਗੀ ਦੀ ਰਾਹ ਤੇ ਖਲੋ ਕੇ ਦੂਰ ਤੀਕ ਤੈਨੂੰ ਤੱਕਿਆ ਸੀ, ਪਰ ਤੇਰੀ ਆਮਦ ਦਾ ਮੈਨੂੰ ਕਿਤੇ ਕੋਈ ਝੌਲਾ ਨਾ ਪਿਆ। ਤੇ ਮੈਂ ਇੱਕ ਪਗਡੰਡੀ ਸੇਧ ਲਈ ਤੁਰ ਪਈ ਸਾਂ ਤੇਰੀ ਭਾਲ ਵਿੱਚ, ਇਸ ਆਸ ਵਿੱਚ ਕਿ ਕਿਤੋਂ ਨਾ ਕਿਤੋਂ ਮੈਂ ਤੈਨੂੰ ਲੱਭ ਹੀ ਲਵਾਂਗੀ ਤੇ ਤੂੰ ਮੈਨੂੰ ਮਿਲੇਂਗਾ ਜ਼ਰੂਰ। ਇਸ ਆਸ ਵਿੱਚ ਕਿ ਕਿਤੋਂ ਨਾ ਕਿਤੋਂ ਮੈਂ ਤੈਨੂੰ ਲੱਭ ਹੀ ਲਵਾਂਗੀ ਤੇ ਤੂੰ ਮੈਨੂੰ ਮਿਲੇਂਗਾ ਜ਼ਰੂਰ। ਧੰਨਵਾਦ। ਅਗਲੀ ਕਵਿਤਾ ਹੈ ਇਸ਼ਕ ਹਕੀਕੀ। ਮੈਂ ਮੰਤਰ ਮੁਗਧ ਹੋ ਗਈ ਜਦ ਉਹਨੇ ਹੋਠਾਂ ਤੇ ਰੱਖ ਵੰਝਲੀ ਵਜਾਈ। ਮੈਂ ਮੰਤਰ ਮੁਗਧ ਹੋ ਗਈ ਜਦ ਉਹਨੇ ਹੋਠਾਂ ਤੇ ਰੱਖ ਵੰਝਲੀ ਵਜਾਈ। ਮੈਂ ਨਾ ਰਹੀ, ਤੂੰ ਹੋ ਗਈ ਜਦ ਉਹਨੇ ਹੂਕ ਜਿਹੀ ਲਾਈ। ਮੈਂ ਨਾ ਰਹੀ, ਤੂੰ ਹੋ ਗਈ ਜਦ ਉਹਨੇ ਹੂਕ ਜਿਹੀ ਲਾਈ। ਰੂਹੀ ਬੀਆਬਾਨ ਤੇ ਗੂੰਜ ਉੱਠੀ ਸਾਰੀ ਵਾਦੀ, ਪੱਤੀ ਪੱਤੀ ਮੁਸਕਰਾਈ। ਤਦ ਮੈਂ ਦੇਖੇ ਧਰਤੀ ਅੰਬਰ ਇੱਕ ਹੁੰਦੇ, ਸਵਰਗੀ ਨਜ਼ਾਰਾ ਇੱਕ ਮਸਤੀ ਜਿਹੀ ਛਾਈ। ਸੱਚੀ ਪ੍ਰੀਤ ਦਾ ਮਿਲਾਪ ਹਿਜਰਾਂ ਦਾ ਪੈਂਡਾ ਮੁੱਕਿਆ, ਸਤਰੰਗੀ ਪੀਂਗ ਨਜ਼ਰ ਆਈ। ਝੂਟਦੇ ਸੀ ਪੀਂਗ ਭੁੱਲ ਦੁਨੀਆ ਨੂੰ, ਵਸਲ ਦੀ ਘੜੀ ਪਾਈ। ਸਦਕੇ ਮੈਂ ਜਾਵਾਂ ਤੇਰੇ ਰਾਹੀਆ, ਇਸ਼ਕ ਹਕੀਕੀ ਨੇ ਦੁਨੀਆ ਦੀ ਹੋਸ਼ ਭੁਲਾਈ। ਸਦਕੇ ਮੈਂ ਜਾਵਾਂ ਤੇਰੇ ਰਾਹੀਆ, ਇਸ਼ਕ ਹਕੀਕੀ ਨੇ ਦੁਨੀਆ ਦੀ ਹੋਸ਼ ਭੁਲਾਈ। ਧੰਨਵਾਦ। ਅਗਲੀ ਕਵਿਤਾ ਹੈ ਇਸ਼ਕ ਸਮੁੰਦਰ। ਮੈਂ ਤੇਰੇ ਇਸ਼ਕ ਦੇ ਸਮੁੰਦਰ ਵਿੱਚ ਡੁਬਕੀ ਲਾਈ। ਭਲਾ ਮੈਂ ਪਿਆਸੀ ਕਿੰਝ ਪਰਤ ਸਕਦੀ ਸਾਂ। ਲੋਕ ਆਖਦੇ ਸੀ ਕਿ ਨਾ ਤੁਰੀ ਸਮੁੰਦਰ ਦੇ ਰਾਹ ਵੱਲ। ਲੋਕ ਆਖਦੇ ਸੀ ਕਿ ਨਾ ਤੁਰੇ ਸਮੁੰਦਰ ਦੇ ਰਾਹ ਵੱਲ। ਸਮੁੰਦਰ ਖਾਰਾ ਹੁੰਦਾ ਹੈ,
ਖਾਰਾ? ਭਲਾ ਲੋਕਾਂ ਨੂੰ ਮੈਂ ਕਿੰਝ ਸਮਝਾਵਾਂ? ਸਮੁੰਦਰ ਖਾਰਾ ਨਹੀਂ, ਪਿਆਰਾ ਹੁੰਦਾ ਹੈ, ਪਿਆਰਾ। ਜਦੋਂ ਸਮੁੰਦਰ ਆਪਣੇ ਵਿੱਚ ਡੁਬੋਣ ਦੀ ਥਾਂ ਸਮੋ ਲਵੇ, ਜਦੋਂ ਸਮੁੰਦਰ ਆਪਣੇ ਵਿੱਚ ਡੁਬੋਣ ਦੀ ਥਾਂ ਸਮੋ ਲਵੇ। ਧੰਨਵਾਦ। ਅਗਲੀ ਕਵਿਤਾ ਹੈ ਰਾਂਝਾ। ਕਿਤੇ ਦੂਰੋਂ ਮੈਂ ਵੰਝਲੀ ਦੀ ਹੂਕ ਸੁਣੀ, ਦਿਲ ਵਿੱਚ ਇੱਕ ਤੜਪ ਜਿਹੀ ਉੱਠੀ। ਖੈਰ ਹੋਵੇ ਉਹ ਰਾਂਝਾ ਨਾ ਹੋਵੇ, ਪਰ ਜੇ ਉਹ ਰਾਂਝਾ ਹੋਵੇ ਤਾਂ ਉਹਦੇ ਕੰਨਾਂ ਵਿੱਚ ਮੁੰਦਰਾਂ ਨਾ ਹੋਣ, ਨਾ ਹੋਵੇ ਪਾਇਆ ਉਹਦੇ ਜੋਗੀ ਬਾਣਾ, ਵਿਭੂਤ ਨਾ ਮਲੀ ਹੋਵੇ ਪਿੰਡੇ ਉੱਤੇ ਉਹਦੇ, ਨੰਗੇ ਪੈਰੀ ਨਾ ਆਵੇ ਦਰ ਮੇਰੇ ਤੇ। ਨਹੀਂ ਨਹੀਂ, ਮੈਨੂੰ ਇੰਝ ਨਹੀਂ ਸੋਚਣਾ ਚਾਹੀਦਾ। ਚੰਗਾ ਹੋਵੇਗਾ ਜੇ ਉਹ ਫਕੀਰ ਹੋ ਜਾਵੇ, ਜੁੜ ਜਾਵੇ ਬੰਦਗੀ ਸੰਗ, ਲਾਇਆ ਕਰੇ ਹੂਕਾਂ, ਵਜਾਇਆ ਕਰੇ ਵੰਝਲੀ। ਜਿੰਨਾ ਚਿਰ ਉਹ ਮੇਰੇ ਨੇੜੇ ਸੀ, ਹੋ ਜਾਵੇ ਉਹ ਕਿਸੇ ਹੋਰ ਦੇ ਨੇੜੇ। ਜੋ ਸਿੱਖ ਸੀ ਮੇਰੇ ਲਈ, ਉਹ ਉੱਠੇ ਉਹਦੇ ਮਨ ਅੰਦਰ। ਜੋ ਸਿੱਖ ਸੀ ਮੇਰੇ ਲਈ, ਉਹ ਉੱਠੇ ਉਹਦੇ ਮਨ ਅੰਦਰ। ਉਸ ਮਾਹੀ ਦੇ ਲਈ ਹੋ ਜਾਵੇ ਉਹਦਾ ਸਫ਼ਰ ਪੂਰਾ, ਕਿਸੇ ਨੂੰ ਪਾਉਣ ਦਾ ਮੈਨੂੰ ਨਹੀਂ, ਮਾਹੀ ਨੂੰ। ਹੋ ਜਾਵੇ ਉਹਦਾ ਸਫ਼ਰ ਪੂਰਾ, ਕਿਸੇ ਨੂੰ ਪਾਉਣ ਦਾ ਮੈਨੂੰ ਨਹੀਂ, ਮਾਹੀ ਨੂੰ। ਧੰਨਵਾਦ। ਅਗਲੀ ਕਵਿਤਾ ਮੁਹੱਬਤ। ਮੈਂ ਹੀਰ ਬਣ ਚੂਰੀ ਕੁੱਟ ਲੈ ਜਾਣੋਂ ਨਹੀਂ ਡਰਦੀ, ਮੈਂ ਹੀਰ ਬਣ ਚੂਰੀ ਕੁੱਟ ਲੈ ਜਾਣੋਂ ਨਹੀਂ ਡਰਦੀ। ਮੇਰੀ ਹਯਾ ਉੱਤੇ ਕੱਜਣ ਹੈ ਬਾਬਲ ਦੀ ਸ਼ਮਲੇ ਵਾਲੀ ਦਾ। ਕੱਚੇ ਉੱਤੇ ਵੀ ਇਤਬਾਰ ਹੈ ਮੈਨੂੰ, ਪਾਣੀ ਦੀਆਂ ਛੱਲਾਂ ਤੋਂ ਨਹੀਂ ਡਰਦੀ। ਪਰ ਮੇਰੀ ਮਾਂ ਦੀ ਚੁੰਨੀ ਇਸ ਪਾਣੀ ਨਾਲੋਂ ਵੀ ਪਤਲੀ ਹੈ। ਸਾਹਿਬਾਂ ਬਣ ਕਿਸ ਨਾਲ ਵਫਾ ਤੇ ਕਿਸ ਨਾਲ ਬੇਵਫਾਈ ਕਰਦੀ। ਦੋਵੇਂ ਧਿਰਾਂ ਦੀ ਡੋਰ ਮੇਰੇ ਹੱਥ ਸੀ, ਮੇਰੇ ਵੀਰਾਂ ਦੀ ਰੱਖੜੀ ਵਾਲੀ ਡੋਰ ਕੱਚੀ ਪੈ ਜਾਣੀ ਸੀ। ਥਲਾਂ ਵਿੱਚ ਭੁੱਜ ਜਾਂਦੇ ਮੇਰੇ ਪੈਰ, ਮੈਂ ਪੁੰਨੂੰ ਪੁੰਨੂੰ ਫਿਰਦੀ ਪੁਕਾਰਦੀ। ਗਵਾ ਕੇ ਪੁੰਨੂੰ ਕਦੇ ਜੱਗ ਨੂੰ ਤੇ ਕਦੇ ਲੇਖਾਂ ਨੂੰ ਮਾੜਾ ਚੰਗਾ ਆਖਦੀ। ਜੋ ਮੇਰੇ ਸੁਪਨਿਆਂ 'ਚ ਹੈ ਉਹ ਮੈਨੂੰ ਹੀਰ, ਸੋਹਣੀ, ਸਾਹਿਬਾਂ ਤੇ ਸੱਸੀ ਬਣਨ ਲਈ ਨਹੀਂ ਆਖਦਾ। ਨਾ ਹੀ ਉਹ ਮੇਰੇ ਮੱਥੇ ਕਲੰਕ ਲਾਉਣਾ ਚਾਹੁੰਦਾ, ਤੇ ਉਹ ਇਸ ਤੋਂ ਵੀ ਉੱਚੀ ਇਸ਼ਕ ਹਕੀਕੀ ਦੀ ਦੁਨੀਆ 'ਚ ਲੈ ਜਾਂਦਾ ਹੈ, ਤੇ ਉਸ ਦੇ ਮੁਹੱਬਤ ਦੇ ਬੂਟੇ ਦੀ ਛਾਂ ਕਈ ਕੋਹਾਂ ਤੱਕ ਠੰਡਕ ਦਿੰਦੀ ਹੈ, ਤੇ ਉਸ ਦੇ ਮੁਹੱਬਤ ਦੇ ਬੂਟੇ ਦੀ ਛਾਂ ਕਈ ਕੋਹਾਂ ਤੱਕ ਠੰਡਕ ਦਿੰਦੀ ਹੈ। ਧੰਨਵਾਦ। ਅਗਲੀ ਕਵਿਤਾ ਹੈ ਜਜ਼ਬਾ। ਮੈਂ ਉਸ ਨੂੰ ਪੁੱਛਿਆ, ਤੈਨੂੰ ਮੇਰੇ ਨਾਲ ਮੇਰੇ ਜਿੰਨੀ, ਮੇਰੇ ਵਰਗੀ ਮੁਹੱਬਤ ਕਿਉਂ ਨਹੀਂ। ਮੈਂ ਉਸ ਨੂੰ ਪੁੱਛਿਆ, ਤੈਨੂੰ ਮੇਰੇ ਨਾਲ ਮੇਰੇ ਜਿੰਨੀ, ਮੇਰੇ ਵਰਗੀ ਮੁਹੱਬਤ ਕਿਉਂ ਨਹੀਂ। ਉਸ ਆਖਿਆ, ਕਮਲੀਏ, ਮੁਹੱਬਤ ਤਾਂ ਸਹਿਜੇ ਸਹਿਜੇ ਪਨਪਣ ਵਾਲਾ ਜਜ਼ਬਾ ਹੈ, ਦਾਅਵਿਆਂ ਨਾਲ ਮੁਹੱਬਤ ਨਹੀਂ ਹੁੰਦੀ। ਮੈਨੂੰ ਪਤਾ ਹੈ ਤੇਰੇ ਅੰਦਰ ਦੀ ਮੁਹੱਬਤ ਦਾ, ਜਿੱਥੇ ਮੈਂ ਹੀ ਮੈਂ ਹਾਂ। ਕਦੀ ਤੂੰ ਵੀ ਮੇਰੇ ਅੰਦਰ ਝਾਤੀ ਮਾਰੀ, ਮੇਰੇ ਅੰਦਰ ਵੀ ਦਿਸ ਹੱਦਿਆਂ ਤੋਂ ਪਰੇ ਦੇਖ, ਤੇਰੇ ਤੋਂ ਸਿਵਾ ਕੋਈ ਵੀ ਨਹੀਂ। ਤੈਨੂੰ ਪਤਾ ਹੋਣਾ ਮੈਂ ਤੈਨੂੰ ਤੇਰੇ ਜਿਸਮ ਤੋਂ ਪਰੇ ਹੋ ਕੇ ਦੇਖਦਾ ਹਾਂ, ਤੇ ਮੈਨੂੰ ਪਤਾ ਹੈ ਤੂੰ ਮੈਨੂੰ ਦੁਨੀਆਦਾਰੀ ਤੋਂ ਪਰੇ ਹੋ ਕੇ ਲੋਚਦੀ ਹੈ। ਤੈਨੂੰ ਪਤਾ ਹੋਣਾ ਮੈਂ ਤੈਨੂੰ ਤੇਰੇ ਜਿਸਮ ਤੋਂ ਪਰੇ ਹੋ ਕੇ ਦੇਖਦਾ ਹਾਂ, ਤੇ ਮੈਨੂੰ ਪਤਾ ਹੈ
ਤੂੰ ਮੈਨੂੰ ਦੁਨੀਆਦਾਰੀ ਤੋਂ ਪਰੇ ਹੋ ਕੇ ਲੋਚਦੀ ਹੈ। ਧੰਨਵਾਦ। ਅਗਲੀ ਕਵਿਤਾ ਹੈ ਇੰਤਹਾ। ਮੈਂ ਇੱਕ ਸੁੱਕੀ ਨਦੀ ਤੇ ਉਹ ਆਖਦਾ ਹੈ ਤੇਰੇ ਪਾਣੀਆਂ 'ਚ ਤਾਰੀਆਂ ਲਾਉਣੀਆਂ। ਉਸ ਦੀ ਇੰਤਹਾ ਮੈਨੂੰ ਸਮੁੰਦਰ ਕਰ ਗਈ। ਧੰਨਵਾਦ। ਅਗਲੀ ਕਵਿਤਾ ਹੈ ਸਹਿਜਤਾ। ਤੂੰ ਕਿੰਨੀ ਸਹਿਜ ਏ, ਕਿੰਨੀ ਸਹਿਜਤਾ ਨਾਲ ਤੂੰ ਭਾਂਡੇ ਮਾਂਜ ਸਵਾਰ, ਸ਼ੈਲਫਾਂ 'ਤੇ ਸਜਾ ਦਿੰਦੀ ਏ। ਕਿੰਨੀ ਸਹਿਜਤਾ ਨਾਲ ਤੂੰ ਰੋਟੀ ਪਾਣੀ ਤਿਆਰ ਕਰ ਸਾਰੇ ਟੱਬਰ ਨੂੰ ਰਜਾ ਦਿੰਦੀ ਏ। ਰਿਸ਼ਤਿਆਂ ਦੀ ਉਲਝੀ ਤਾਣੀ ਦਾ ਕਿੰਨੀ ਸਹਿਜਤਾ ਨਾਲ ਤੂੰ ਤੰਦ ਸੁਲਝਾ ਦਿੰਦੀ ਏ। ਉਖੜ ਜਾਂਦੇ ਨੇ ਅਕਸਰ ਮੇਰੇ ਵੀ ਕਦਮ, ਕਿੰਨੀ ਸਹਿਜਤਾ ਨਾਲ ਤੂੰ ਬਾਹਾਂ 'ਚ ਬਚਾ ਲੈਂਦੀ ਏ। ਖਾਹ ਮੈਂ ਅੱਖਰਾਂ ਸੰਗ ਉਲਝਿਆ ਰਹਿਣਾ, ਕਿੰਨੀ ਸਹਿਜਤਾ ਨਾਲ ਤੂੰ ਮੇਰਾ ਸਿਰ ਪਲੋਸ, ਮੱਥਾ ਚੁੰਮ ਮੈਥੋਂ ਕਵਿਤਾ ਬਣਵਾ ਦਿੰਦੀ ਏ। ਸੱਚ ਤੇਰੀ ਸਹਿਜਤਾ ਨਾਲ ਮੇਰੀ ਕਾਇਨਾਤ ਵਸਦੀ ਏ। ਧੰਨਵਾਦ। ਅਗਲੀ ਕਵਿਤਾ ਹੈ ਸਿਦਕ। ਅਕਸਰ ਹੀ ਮੈਂ ਤੇਰੇ ਹਾਣ ਦਾ ਹੋਣਾ ਲੋਚਦਾ ਹਾਂ। ਤੈਨੂੰ ਠੰਡੀ ਔਰਤ ਆਖ ਮੈਂ ਆਪਣੀ ਤਪਸ਼ ਮਿਟਾਉਣ ਲਈ ਤਪਦੀਆਂ ਸੜਕਾਂ 'ਤੇ ਪਲਸੇਟੇ ਮਾਰਦਾ ਹਾਂ। ਹੰਭਿਆ ਹਾਰਿਆ ਆਖਰ ਮੈਂ ਤੇਰੀ ਸ਼ਰਨ 'ਚ ਆ ਡਿੱਗਦਾ ਹਾਂ। ਐ ਮੇਰੀਏ ਭੋਲੀਏ ਨਾਰੇ, ਸਦਕੇ ਜਾਂਦਾ ਹਾਂ ਮੈਂ ਤੇਰੇ ਸਿਦਕ ਤੋਂ। ਮੈਨੂੰ ਸੜਦੇ ਬਲਦੇ ਕੋਲੇ ਹੁੰਦੇ ਨੂੰ ਆਪਣੇ ਸਮੁੰਦਰ ਦੀਆਂ ਤਹਿਆਂ ਵਿੱਚ ਸਮਾ ਲੈਂਦੀ ਏ। ਪਾਣੀ ਹੋਇਆ ਮੈਂ ਤੇਰੇ ਹਾਣ ਦਾ ਹੋਣਾ ਲੋਚਦਾ ਹਾਂ। ਮੈਂ ਤੇਰੇ ਤੋਂ ਨਜ਼ਰਾਂ ਬਚਾਉਂਦਾ ਨਾਦਾਨ ਹੋਣ ਦਾ ਢੋਂਗ ਕਰਦਾ ਹਾਂ, ਤੇ ਤੂੰ ਦੁਨੀਆਂ ਦੀ ਭੇਟ 'ਚ ਮੇਰੀ ਇੱਜ਼ਤ ਦੇ ਸੋਹਲੇ ਗਾ, ਮੇਰੇ ਗਿੱਠ ਮੁੱਠੀਏ ਕੱਦ ਨੂੰ ਉੱਚਾ ਚੁੱਕਦੀ ਰਹਿੰਦੀ ਏ। ਸੱਚ ਤੇਰੇ ਸਿਦਕ ਨਾਲ ਮੇਰੀ ਕਾਇਨਾਤ ਵਸਦੀ ਏ। ਧੰਨਵਾਦ। ਅਗਲੀ ਕਵਿਤਾ ਹੈ ਜ਼ਿਕਰ। ਕਦੀ ਆਪਣੀ ਕਵਿਤਾ ਵਿੱਚ ਮੇਰਾ ਜ਼ਿਕਰ ਕਰਕੇ ਤਾਂ ਵੇਖ, ਮੈਂ ਤੇਰੇ ਲਿਖੇ ਲਫ਼ਜ਼ਾਂ 'ਚੋਂ ਮਸ਼ਾਲ ਬਣ ਨਿਕਲਾਂਗੀ ਤੇ ਤੇਰੀ ਕਿਤਾਬ ਦੇ ਵਰਕੇ ਨੂੰ ਰੁਸ਼ਨਾ ਦੇਵਾਂਗੀ। ਕਦੀ ਆਪਣੀ ਕਵਿਤਾ 'ਚ ਮੇਰਾ ਜ਼ਿਕਰ ਕਰਕੇ ਤਾਂ ਵੇਖ, ਮੈਂ ਤੇਰੇ ਲਿਖੇ ਲਫ਼ਜ਼ਾਂ 'ਚੋਂ ਮਸ਼ਾਲ ਬਣ ਨਿਕਲਾਂਗੀ ਤੇ ਤੇਰੀ ਕਿਤਾਬ ਦੇ ਵਰਕੇ ਨੂੰ ਰੁਸ਼ਨਾ ਦੇਵਾਂਗੀ। ਧੰਨਵਾਦ। ਅਗਲੀ ਕਵਿਤਾ ਹੈ ਰੱਬ। ਆਖਦਾ ਹੈ ਉਹ ਜਦੋਂ ਜੀ ਕਰੇ ਅਜ਼ਮਾ ਲਈ। ਮੈਂ ਕਿਹਾ ਝੱਲਿਆ ਜਿਹਨੂੰ ਰੱਬ ਆਖੀਏ ਫਿਰ ਸਭ ਕੁਝ ਉਸ 'ਤੇ ਛੱਡ ਦਈਏ। ਧੰਨਵਾਦ। ਅਗਲੀ ਕਵਿਤਾ ਹੈ ਸਿੱਕ। ਤੂੰ ਮੇਰੀ ਸਿੱਕ ਨੂੰ ਨਹੀਂ ਜਾਣਦਾ ਅੜਿਆ, ਕਦੇ ਮੇਰੇ ਜਜ਼ਬਿਆਂ ਸੰਗ ਗੁਫ਼ਤਗੂ ਕਰਕੇ ਤਾਂ ਦੇਖ। ਕਿੰਨੇ ਬਹਿਬਲ ਨੇ ਤੇਰੇ ਸੰਗ ਸੰਵਾਦ ਰਚਾਉਣ ਲਈ। ਧੰਨਵਾਦ। ਅਗਲੀ ਕਵਿਤਾ ਹੈ ਮੁਹੱਬਤ ਦੀ ਮਹਿਕ। ਤੇਰੀ ਮੁਹੱਬਤ ਦੀ ਮਹਿਕ ਹੀ ਕੀਲਦੀ,
ਤੇਰੀ ਮੁਹੱਬਤ ਦੀ ਮਹਿਕ ਹੀ ਕੀਲ ਦੀ ਮੇਰੀ ਉਂਗਲ ਫੜ ਤੇਰੇ ਵੱਲ ਲੈ ਤੁਰੀ ਸੀ। ਤੇਰੀ ਹੀ ਪੈੜ ਚਾਲ ਨੂੰ ਨੱਪਦਿਆਂ ਤੇਰੇ ਤੀ ਕੱਪੜ ਨਾ ਸੀ ਚਾਹਿਆ। ਤੇਰੀ ਹੀ ਪੈੜ ਚਾਲ ਨੂੰ ਨੱਪਦਿਆਂ ਤੇਰੇ ਤੀ ਕੱਪੜ ਨਾ ਸੀ ਚਾਹਿਆ। ਮੈਨੂੰ ਲੱਗਿਆ ਤੂੰ ਵਫਾ ਦੇ ਸ਼ਹਿਰ 'ਚ ਵੱਸਦਾ ਹੈ ਤੇ ਤੂੰ ਮੈਨੂੰ ਪਛਾਣ ਲਏਂਗਾ। ਮੈਨੂੰ ਲੱਗਿਆ ਤੂੰ ਵਫਾ ਦੇ ਸ਼ਹਿਰ 'ਚ ਵੱਸਦਾ ਹੈ ਤੇ ਤੂੰ ਮੈਨੂੰ ਪਛਾਣ ਲਏਂਗਾ। ਧੰਨਵਾਦ। ਅਗਲੀ ਕਵਿਤਾ ਹੈ ਮੁਹੱਬਤੀ ਹੱਥ। ਜਦ ਤੂੰ ਮੁਹੱਬਤੀ ਹੱਥ ਵਧਾਇਆ ਸੀ ਤਾਂ ਮੇਰੀ ਰੂਹ ਇੱਕ ਵਾਰ ਕੰਬੀ ਸੀ। ਜਦ ਤੂੰ ਮੁਹੱਬਤੀ ਹੱਥ ਵਧਾਇਆ ਸੀ ਤਾਂ ਮੇਰੀ ਰੂਹ ਇੱਕ ਵਾਰ ਕੰਬੀ ਸੀ। ਤੇਰੀ ਬੇਪਨਾਹ ਮੁਹੱਬਤ ਨੇ ਮੈਨੂੰ ਕੀਲ ਲਿਆ। ਤੇਰੇ ਇਕਰਾਰ ਨੇ ਮੇਰੇ ਵਿਸ਼ਵਾਸ ਦੀ ਗੰਢ ਪੀਡੀ ਕਰ ਦਿੱਤੀ ਤੇ ਮੈਂ ਇਸੇ ਉਮੀਦ ਵਿੱਚ ਤੁਰੀ ਆ ਰਹੀ ਹਾਂ ਕਿ ਤੂੰ ਮੇਰਾ ਹੱਥ ਕਦੇ ਨਹੀਂ ਛੱਡੇਂਗਾ। ਤੇ ਮੈਂ ਇਸੇ ਉਮੀਦ ਵਿੱਚ ਤੁਰੀ ਆ ਰਹੀ ਹਾਂ ਕਿ ਤੂੰ ਮੇਰਾ ਹੱਥ ਕਦੀ ਨਹੀਂ ਛੱਡੇਂਗਾ। ਧੰਨਵਾਦ। ਅਗਲੀ ਕਵਿਤਾ ਹੈ ਚੰਦਾ। ਐ ਚੰਦਾ ਮੈਂ ਨਿੱਤ ਕੋਠੇ 'ਤੇ ਤੈਨੂੰ ਅਰਗ ਚੜਾਉਣ ਆਉਂਦੀ ਰਹਾਂ। ਐ ਚੰਦਾ ਮੈਂ ਨਿੱਤ ਕੋਠੇ 'ਤੇ ਤੈਨੂੰ ਅਰਗ ਚੜਾਉਣ ਆਉਂਦੀ ਰਹਾਂ ਤੇ ਤੂੰ ਮੈਨੂੰ ਦਿੰਦਾ ਰਹੇ ਸੁੱਖ ਸੁਨੇਹਾ ਦੂਰ ਵਸੇਂਦੀ ਸੱਜਣਾ ਦਾ। ਪੁੰਨਿਆਂ ਤੋਂ ਮੱਸਿਆ ਤੇ ਮੱਸਿਆ ਤੋਂ ਪੁੰਨਿਆਂ ਤੱਕ ਤੇਰੀ ਮੁਸਕਰਾਹਟ ਨੂੰ ਸਲਾਮ। ਪੁੰਨਿਆਂ ਤੋਂ ਮੱਸਿਆ ਤੇ ਮੱਸਿਆ ਤੋਂ ਪੁੰਨਿਆਂ ਤੱਕ ਤੇਰੀ ਮੁਸਕਰਾਹਟ ਨੂੰ ਸਲਾਮ। ਧੰਨਵਾਦ। ਅਗਲੀ ਕਵਿਤਾ ਹੈ ਤਰਜ਼। ਮੈਂ ਬਿਖਰੇ ਹੋਏ ਅੱਖਰਾਂ ਦਾ ਇੱਕ ਪੰਨਾ ਤੂੰ ਸੁੱਚੇ ਸ਼ਬਦਾਂ ਵਿੱਚ ਸਜਾ ਦੇ। ਸੰਵਾਰ ਕੇ ਨਿਖਾਰ ਕੇ ਮੈਨੂੰ ਕਵਿਤਾ ਬਣਾ ਦੇ। ਤੂੰ ਸੁੱਚੇ ਸ਼ਬਦਾਂ ਵਿੱਚ ਸਜਾ ਦੇ। ਸੰਵਾਰ ਕੇ ਨਿਖਾਰ ਕੇ ਮੈਨੂੰ ਕਵਿਤਾ ਬਣਾ ਦੇ। ਇਹਦੀ ਤਰਜ਼ ਸਿਰਫ ਆਪਣੇ ਹੋਠਾਂ ਸੰਗ ਛੁਆ ਦੇ। ਇਹਦੀ ਤਰਜ਼ ਸਿਰਫ ਆਪਣੇ ਹੋਠਾਂ ਸੰਗ ਛੁਆ ਦੇ। ਧੰਨਵਾਦ। ਅਗਲੀ ਕਵਿਤਾ ਹੈ ਨਿੱਘ। ਮੈਨੂੰ ਨਾ ਪੁੱਛ ਮੁਹੱਬਤ ਦਾ ਅਰਥ। ਮੈਨੂੰ ਨਾ ਪੁੱਛ ਮੁਹੱਬਤ ਦਾ ਅਰਥ। ਮੈਂ ਤਾਂ ਬਸ ਇੰਨਾ ਜਾਣਦੀ ਹਾਂ ਤੇਰੀ ਕੋਹਾਂ ਦੂਰ ਦੀ ਦੂਰੀ ਦਾ ਨਿੱਘ ਮਾਣਦੀ ਹਾਂ। ਮੈਂ ਤਾਂ ਬਸ ਇੰਨਾ ਜਾਣਦੀ ਹਾਂ ਤੇਰੀ ਕੋਹਾਂ ਦੂਰ ਦੀ ਦੂਰੀ ਦਾ ਨਿੱਘ ਮਾਣਦੀ ਹਾਂ। ਧੰਨਵਾਦ। ਅਗਲੀ ਕਵਿਤਾ ਹੈ ਕੁੜੀਏ। ਹਨੇਰਿਆਂ ਦੀ ਹਿੱਕ 'ਤੇ ਪੋਲੇ ਪੋਲੇ ਪੱਬ ਧਰਦੀ ਕੁੜੀਏ। ਹਨੇਰਿਆਂ ਦੀ ਹਿੱਕ 'ਤੇ ਪੋਲੇ ਪੋਲੇ ਪੱਬ ਧਰਦੀ ਕੁੜੀਏ। ਰੀਝਾਂ ਲੈ ਕੇ ਕੋਠੇ ਚੜ੍ਹ ਚੰਨ ਨੂੰ ਤੱਕਦੀ ਕੁੜੀਏ। ਨੀ ਤੂੰ ਵਾਰੇ ਵਾਰੇ ਜਾਂਦੀ ਤੱਕ ਤੱਕ ਨਿਹਾਰਦੀ। ਪੋਹ ਮਹੀਨੇ ਨੰਗੇ ਪੈਰੀਂ ਕਾਹਤੋਂ ਠਰਦੀ ਕੁੜੀਏ। ਰੀਝਾਂ ਲੈ ਕੇ ਕੋਠੇ ਚੜ੍ਹ ਚੰਨ ਨੂੰ ਤੱਕਦੀ ਕੁੜੀਏ। ਓਲੇ ਕੋਨੇ ਵਿੱਚ ਬਹਿ ਕੇ ਸੂਹੇ ਸੂਹੇ ਰੇਸ਼ਮ ਲੈ ਕੇ ਫੁਲਕਾਰੀ 'ਤੇ ਕਿਹਦੇ ਨਾਂ ਦੇ ਤੋਪੇ ਭਰਦੀ ਕੁੜੀਏ। ਰੀਝਾਂ ਲੈ ਕੇ ਕੋਠੇ ਚੜ੍ਹ ਚੰਨ ਨੂੰ ਤੱਕਦੀ ਕੁੜੀਏ। ਬੁੱਲ੍ਹੀਂ ਕੋਈ ਨਾ ਬੋਲਦਾ ਨੀਰ ਕੋਈ ਰਾਜ਼ ਖੋਲ੍ਹਦਾ। ਬੁੱਲ੍ਹੀਂ ਕੋਈ ਨਾ ਬੋਲਦਾ ਨੀਰ ਕਈ ਰਾਜ਼ ਖੋਲ੍ਹਦਾ। ਕਿਹਨੂੰ ਚੇਤੇ ਕਰ ਕਰ ਠੰਡੇ ਹਿਟਕੋਰੇ ਭਰਦੀ ਕੁੜੀਏ। ਰੀਝਾਂ ਲੈ ਕੇ ਕੋਠੇ ਚੜ੍ਹ ਚੰਨ ਨੂੰ ਤੱਕਦੀ ਕੁੜੀਏ। ਨਾ ਬਖੇਰ ਮੁਹੱਬਤੀ ਰੰਗ ਕੋਈ ਨਹੀਂ ਹੋਣਾ ਤੇਰੇ ਸੰਗ। ਬੁੱਤ ਨਾ ਕਦੀ ਪਿਘਲੇ ਐਵੇਂ ਪੱਥਰਾਂ 'ਤੇ ਵਰਦੀ ਕੁੜੀਏ।
ਰੀਝਾਂ ਲੈ ਕੇ ਕੋਠੇ ਚੜ੍ਹ ਚੰਨ ਨੂੰ ਤੱਕਦੀ ਕੁੜੀਏ। ਹੋ ਜਾਂਦਾ ਹੈ ਮੁਹੱਬਤ ਦਾ ਕਤਲ, ਨਫ਼ਰਤਾਂ ਦੀ ਹੈ ਦਲਦਲ, ਪਰਦੇ 'ਚ ਰਹਿੰਦੀ ਝੂਠੀ ਤਸੱਲੀ 'ਚ ਪਲਦੀ ਕੁੜੀਏ। ਰੀਝਾਂ ਲੈ ਕੇ ਕੋਠੇ ਚੜ੍ਹ ਚੰਨ ਨੂੰ ਤੱਕਦੀ ਕੁੜੀਏ। ਰੀਝਾਂ ਲੈ ਕੇ ਕੋਠੇ ਚੜ੍ਹ ਚੰਨ ਨੂੰ ਤੱਕਦੀ ਕੁੜੀਏ। ਧੰਨਵਾਦ। ਅਗਲੀ ਕਵਿਤਾ ਹੈ ਕਾਸ਼। ਸੋਚਦੀ ਹਾਂ ਕਿ ਮੈਂ ਤੇਰੀ ਕਵਿਤਾ ਦਾ ਹਰ ਅੱਖਰ ਹੋਵਾਂ। ਸੋਚਦੀ ਹਾਂ ਕਿ ਮੈਂ ਤੇਰੀ ਕਵਿਤਾ ਦਾ ਹਰ ਅੱਖਰ ਹੋਵਾਂ। ਜਿਸ ਨੂੰ ਤੂੰ ਉੱਚੀ ਉੱਚੀ ਗਾਵੇਂ, ਮੈਂ ਉਹ ਸਤਰ ਹੋਵਾਂ। ਤੂੰ ਨਿੱਤ ਮੁੱਖ ਵੇਖੀਂ, ਮੈਂ ਸ਼ੀਸ਼ਾ ਤੇਰੇ ਘਰ ਹੋਵਾਂ। ਜਿਸ ਗਲੀਆਂ 'ਚ ਆਉਣਾ ਜਾਣਾ ਤੇਰਾ, ਮੈਂ ਉਹ ਨਗਰ ਹੋਵਾਂ। ਜਦ ਤੂੰ ਉੱਡਣਾ ਚਾਹੀਂ ਅਸਮਾਨੀ, ਮੈਂ ਤੇਰੇ ਪਰ ਹੋਵਾਂ। ਤੂੰ ਕਦਮ ਦਰ ਕਦਮ ਆਵੇਂ, ਮੈਂ ਮੰਜ਼ਿਲ ਦਾ ਸਿਖਰ ਹੋਵਾਂ। ਤੂੰ ਏਕਾ ਹੋਵੇਂ, ਮੈਂ ਨਾਲ ਲੱਗ, ਮੁੱਲ ਵਧਾਉਂਦੀ ਸਿਫਰ ਹੋਵਾਂ। ਦਿਲ ਵਿੱਚ ਉਤਰਾਂ, ਮੈਂ ਤੇਰੇ ਰੂਬਰੂ ਇਸ ਕਦਰ ਹੋਵਾਂ। ਜਿਸ ਕੋਲ ਮਨ ਦੇ ਵਲਵਲੇ ਖੋਲ੍ਹੇ, ਮੈਂ ਉਹ ਸਾਗਰ ਹੋਵਾਂ। ਕਦੇ ਤੂੰ ਦੀਵਾ ਧਰਨ ਤਾਂ ਆਵੇਂਗਾ, ਜੇ ਮੈਂ ਕਬਰ ਹੋਵਾਂ। ਜਿਸ ਕੋਲ ਮਨ ਦੇ ਵਲਵਲੇ ਖੋਲ੍ਹੇ, ਮੈਂ ਉਹ ਸਾਗਰ ਹੋਵਾਂ। ਕਦੇ ਤੂੰ ਦੀਵਾ ਧਰਨ ਤਾਂ ਆਵੇਂਗਾ, ਜੇ ਮੈਂ ਕਬਰ ਹੋਵਾਂ। ਧੰਨਵਾਦ। ਸਿਮੀਪ੍ਰੀਤ ਕੌਰ ਦੀ ਪੁਸਤਕ ਹੋਂਦ ਦੀ ਅਖੀਰਲੀ ਕਵਿਤਾ ਹੈ ਫੁਲਕਾਰੀ। ਤੋਪੇ ਭਰਦੀ ਭਰਦੀ ਨੀ ਮੈਂ ਨੈਣਾਂ ਨੂੰ ਮਟਕਾ ਬੈਠੀ। ਨੀ ਮੈਂ ਸੱਧਰਾਂ ਦੀ ਫੁਲਕਾਰੀ 'ਤੇ ਇੱਕ ਸੂਹਾ ਫੁੱਲ ਪਾ ਬੈਠੀ। ਮੈਂ ਕੀ ਜਾਣਾ ਜੱਗ ਦੀਆਂ ਰਸਮਾਂ, ਕਿਉਂ ਖਾਵਾਂ ਝੂਠੀਆਂ ਕਸਮਾਂ। ਰਿਸ਼ਤਿਆਂ ਦੇ ਮੇਲੇ 'ਚ ਮੈਂ ਆਪਣਾ ਆਪ ਗਵਾ ਬੈਠੀ। ਨੀ ਮੈਂ ਸੱਧਰਾਂ ਦੀ ਫੁਲਕਾਰੀ 'ਤੇ ਇੱਕ ਸੂਹਾ ਫੁੱਲ ਪਾ ਬੈਠੀ। ਮੈਂ ਤਤੜੀ ਦੀ ਵਾਹ ਨਾ ਜਾਵੇ, ਰਾਤੀਂ ਕੋਈ ਜੋਗੀ ਹੂਕਾਂ ਲਾਵੇ। ਖੈਰ ਪਾਉਣ ਆਈ ਸੀ ਬੂਹੇ, ਜੋਗੀ ਵੇਖ ਸ਼ਰਮਾ ਬੈਠੀ। ਨੀ ਮੈਂ ਸੱਧਰਾਂ ਦੀ ਫੁਲਕਾਰੀ 'ਤੇ ਇੱਕ ਸੂਹਾ ਫੁੱਲ ਪਾ ਬੈਠੀ। ਬਾਪ ਦੀ ਪਗੜੀ, ਮਾਂ ਦੀ ਚੁੰਨੀ, ਭੈਣ ਭਾਈ ਦੇ ਲਾਡ ਨੇ ਪਰੁੰਨੀ। ਬਾਪੂ ਅੜਬ ਸੁਭਾਅ ਦਾ, ਚੁੰਨੀ ਸਿਰੋਂ ਲਾਹ ਗਲ 'ਚ ਪਾ ਬੈਠੀ। ਨੀ ਮੈਂ ਸੱਧਰਾਂ ਦੀ ਫੁਲਕਾਰੀ 'ਤੇ ਇੱਕ ਸੂਹਾ ਫੁੱਲ ਪਾ ਬੈਠੀ। ਲਿਖ ਲਿਖ ਵਰਕੇ ਕਾਲੇ ਕੀਤੇ, ਬਿਨ ਸਿਰਨਾਵੇਂ ਘੁੱਟ ਸਬਰ ਦੇ ਪੀਤੇ। ਕਿਸੇ ਨਾ ਆਵਣਾ ਵਿਹੜੇ, ਐਵੇਂ ਲਿਪ ਕੇ ਦੇਹਲੀਆਂ ਸਜਾ ਬੈਠੀ। ਨੀ ਮੈਂ ਸੱਧਰਾਂ ਦੀ ਫੁਲਕਾਰੀ 'ਤੇ ਇੱਕ ਸੂਹਾ ਫੁੱਲ ਪਾ ਬੈਠੀ। ਮੇਰਾ ਰੋਗ ਬਸ ਉਹੀਓ ਜਾਣੇ, ਉਹਦੇ ਨਾਲ ਹੀ ਲੇਖ ਲਿਖਾਣੇ। ਵੈਦ ਨਾ ਜਾਣੇ ਰੋਗ ਮੇਰਾ, ਐਵੇਂ ਝੱਲੀ ਝੱਲੀ ਸਦਵਾ ਬੈਠੀ। ਨੀ ਮੈਂ ਸੱਧਰਾਂ ਦੀ ਫੁਲਕਾਰੀ 'ਤੇ ਇੱਕ ਸੂਹਾ ਫੁੱਲ ਪਾ ਬੈਠੀ। ਨੀ ਮੈਂ ਸੱਧਰਾਂ ਦੀ ਫੁਲਕਾਰੀ 'ਤੇ ਇੱਕ ਸੂਹਾ ਫੁੱਲ ਪਾ ਬੈਠੀ। ਧੰਨਵਾਦ।